PC24 RETV ਦੇ ਅੱਜ ਦੇ ਪ੍ਰੋਗਰਾਮ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਪੌਲ ਚੀਮਾ ਤੇ ਅੱਜ ਅਸੀਂ ਲੈ ਕੇ ਆਏ ਡਾਕਟਰ ਗੁਲ ਸਾਹਿਬ ਨੂੰ। ਡਾਕਟਰ ਗੁਲ ਅੱਜ ਸਾਡੇ ਨਾਲ ਬੜੇ ਹੀ ਇੰਪੋਰਟੈਂਟ ਟੌਪਿਕ ਤੇ ਗੱਲ ਕਰਨ ਜਾ ਰਹੇ ਆ। ਪਰ ਇਸ ਤੋਂ ਪਹਿਲਾਂ ਕਿ ਅਸੀਂ ਪ੍ਰੋਗਰਾਮ ਸ਼ੁਰੂ ਕਰੀਏ, ਅਸੀਂ ਸਾਰੀ ਲੋਕਾਂ ਨੂੰ ਗੁਰਪੁਰਬ ਦੇ ਗੁਰੂ ਨਾਨਕ ਦੇਵ ਦੇ ਗੁਰਪੁਰਬ ਦੇ ਮੌਕੇ ਤੇ ਲੱਖ-ਲੱਖ ਮੁਬਾਰਕਬਾਦ ਦੇਣੀ ਚਾਹੁੰਦੇ ਆ ਜੀ। ਪਰਮਾਤਮਾ ਕਰੇ ਤੁਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲੋ, ਆਪਣੀ ਜ਼ਿੰਦਗੀ ਸੁਖੀ ਰੱਖੋ, ਸੱਚ ਬੋਲੋ, ਵੰਡ ਕੇ ਛਕੋ, ਮਿਹਨਤ ਕਰੋ ਤੇ ਇੱਕ ਦੂਜੇ ਦਾ ਦੁੱਖ ਤਕਲੀਫ ਸਮਝੋ। ਗੁਰੂ ਨਾਨਕ ਦੇਵ ਜੀ ਬਾਰੇ ਜਿੰਨਾ ਕਿਹਾ ਜਾਏ ਉਹਨਾਂ ਥੋੜਾ, ਸ਼ਾਇਦ ਅਸੀਂ ਇਸ ਕਾਬਲ ਵੀ ਨਹੀਂ ਗਏ ਕਿਸੇ ਉਹਨਾਂ ਬਾਰੇ ਡਿਟੇਲ 'ਚ ਗੱਲ ਕਰ ਸਕੀਏ। ਪਰ ਮੈਂ ਤੁਹਾਨੂੰ ਜ਼ਰੂਰ ਇਨਵਾਈਟ ਕਰਦਾ ਕਿ ਤੁਸੀਂ ਸਿੱਖੀ ਵਿਕੀ ਦੇ ਵੈਬਸਾਈਟ 'ਤੇ ਜਾ ਕੇ ਗੁਰੂ ਨਾਨਕ ਸਾਹਿਬ ਜੀ ਬਾਰੇ ਜਿੰਨੀ ਡਿਟੇਲ ਜਾਣਨਾ ਚਾਹੋ ਤੇ ਜਾਣ ਸਕਦੇ ਹੋ। ਅਸੀਂ ਪ੍ਰੋਗਰਾਮ ਨੂੰ ਅੱਜ, ਕਿਉਂਕਿ ਸਾਡੇ ਕੋਲ ਕੰਟੈਂਟ ਬਹੁਤ ਜ਼ਿਆਦਾ, ਅਸੀਂ ਕਈ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਪ੍ਰੋਗਰਾਮ ਅੱਗੇ ਲੈ ਕੇ ਜਾਣ ਤੋਂ ਪਹਿਲਾਂ ਅਸੀਂ ਆਪਣੇ ਜਿਹੜੇ ਨਾਲ ਸਾਡੇ ਸਪੋਂਸਰ ਜੁੜਦੇ ਉਹਨਾਂ ਬਾਰੇ ਗੱਲਬਾਤ ਕਰਨੀ ਚਾਹਾਂਗੇ ਜੀ। ਗੁਰਲੀਨ ਔਜਲਾ ਜਿਹੜੇ ਕਿ 4-ਵੇ ਇਮੀਗ੍ਰੇਸ਼ਨ ਦੀ ਕੰਪਨੀ ਚਲਾ ਰਹੇ ਆ, ਇੱਕ ਬਹੁਤ ਹੀ ਕਾਮਯਾਬ ਕੰਪਨੀ ਹੈ ਜੀ। ਉਹਨਾਂ ਦਾ ਸਕਸੈਸ ਰੇਟ ਤਕਰੀਬਨ 100% ਨੂੰ ਟੱਚ ਕੀਤਾ ਹੋਇਆ। ਸਟੂਡੈਂਟਸ ਬਹੁਤ ਉਹਨਾਂ ਨਾਲ ਕੰਮ ਕਰਦੇ ਆ। ਤੁਸੀਂ ਉਹਨਾਂ ਨੂੰ ਕਾਲ ਕਰਿਓ। ਉਹਨਾਂ ਨਾਲ ਗੱਲ ਕਰਨ ਲਈ ਫੋਨ ਨੰਬਰ ਹੈਗੇ 647 465 8894 64746 58894। ਉਸ ਤੋਂ ਇਲਾਵਾ ਸਰਬਜੀਤ ਲੁੱਦੜ ਜਿਹੜੇ ਕਿ ਇੱਕ ਇੰਸ਼ੋਰੈਂਸ ਕੰਪਨੀ ਚਲਾਉਂਦੇ ਆ ਜੀ, ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ ਕੰਪਨੀ ਦਾ ਨਾਮ ਹੈ। ਉਹਨਾਂ ਨੂੰ ਕਾਲ ਕਰ ਲਿਓ ਫॉर ਐਨੀ ਕਾਈਂਡ ਆਫ ਲਾਈਫ ਐਕਸੀਡੈਂਟ, ਸਿਕਨੈਸ ਇੰਸ਼ੋਰੈਂਸ ਲੈਣ ਲਈ। ਉਹਨਾਂ ਦੇ ਕੋਲ ਬਹੁਤ ਹੀ ਜ਼ਿਆਦਾ ਨੌਲੇਜ ਹੈ ਇੰਸ਼ੋਰੈਂਸ ਦੇ ਫੀਲਡ ਦੇ ਵਿੱਚ, ਪੈਸ਼ਨੇਟ ਵੀ ਬਹੁਤ ਜ਼ਿਆਦਾ। 416 879 3039 ਤੇ ਉਹਨਾਂ ਨੂੰ ਤੁਸੀਂ ਗੱਲ ਕਰ ਸਕਦੇ ਹੋ। ਅੰਮ੍ਰਿਤਪਾਲ ਸੂਰਾ ਜਿਹੜੇ ਕਿ ਰੀਮੈਕਸ ਦੇ ਨਾਲ ਕੰਮ ਕਰਦੇ ਆ ਐਬਟਸਫੋਰਡ BC ਦੇ ਵਿੱਚ। ਤੁਸੀਂ ਕੋਈ ਪ੍ਰਾਪਰਟੀ ਬਾਏ ਕਰਨੀ ਹੈ, ਸੈਲ ਕਰਨੀ ਹੈ, ਇਨਵੈਸਟ ਕਰਨੀ ਹੈ, ਪ੍ਰੀ ਕੰਸਟਰਕਸ਼ਨ ਲੈਣੀ ਹੈ ਤਾਂ ਇਹਨਾਂ ਨੂੰ ਕਾਲ ਕਰ ਲਿਓ। ਇਹਨਾਂ ਦਾ ਫੋਨ ਨੰਬਰ 778 999 1531। ਅਕਬਰ ਵਾਰੀ ਸਾਹਿਬ, ਉਹਨਾਂ ਦਾ ਫੋਨ ਨੰਬਰ 416 371 9849। ਇਹਨਾਂ ਨੂੰ ਕਾਲ ਕਰਿਓ ਜੇ ਤੁਹਾਨੂੰ ਆਪਣੇ ਟਰੱਕਿੰਗ ਬਾਰੇ ਕੋਈ ਤੁਹਾਨੂੰ ਰਾਏ ਲੈਣੀ ਹੈ। ਤੁਹਾਡੀ ਕੰਪਨੀ ਇੱਕ ਟਰੱਕ ਓਨ ਕਰਦੀ ਹੈ ਜਾਂ 1 ਲੱਖ ਟਰੱਕ ਓਨ ਕਰਦੀ ਹੈ ਜੀ। ਇਹ ਡਰਾਈਵਰ ਹਾਇਰਿੰਗ ਤੋਂ ਲੈ ਕੇ ਉਹਨਾਂ ਦੀ ਸੇਫਟੀ ਟ੍ਰੇਨਿੰਗ ਸਾਰੀ ਇਹ ਤੁਹਾਨੂੰ ਸਪੋਰਟ ਦਿੰਦੇ ਆ। ਜੇ ਤੁਹਾਡੀ ਗੱਡੀ ਕਿਧਰੇ ਫਸ ਜਾਵੇ ਸਕੇਲ ਉੱਤੇ ਤੇ ਉਹਨੂੰ ਕੱਢ ਕੇ ਵੀ ਲੈ ਕੇ ਆਉਂਦੇ ਆ। GTA ਦੇ ਵਿੱਚ ਰੀਅਲ ਸਟੇਟ ਬਾਏ ਸੈਲ ਕਰਨ ਲਈ ਪੌਲ ਚੀਮਾ ਯਾਨੀ ਕਿ ਮੈਨੂੰ ਤੁਸੀਂ ਕਾਲ ਕਰ ਲਿਓ। ਮੇਰਾ ਫੋਨ ਨੰਬਰ 647 333 ਤੇ 2273। ਤੁਸੀਂ ਮੈਨੂੰ ਗੱਲ ਕਰ ਸਕਦੇ ਹੋ। 647 424 0358 ਤੇ ਵੀ ਤੁਸੀਂ ਮੇਰੇ ਨਾਲ ਸੰਪਰਕ ਸਥਾਪਿਤ ਕਰ ਸਕਦੇ ਹੋ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਡਾਕਟਰ ਸਾਹਿਬ ਸਾਡੇ ਨਾਲ ਜੁੜੇ ਹੋਏ ਜੀ। ਡਾਕਟਰ ਸਾਹਿਬ ਨਾਲ ਤੁਹਾਡੀ ਅਸੀਂ ਬੜੀ ਜਲਦੀ ਗੱਲ ਕਰਾਵਾਂਗੇ। ਪਰ ਪ੍ਰੋਗਰਾਮ ਦੀ ਸਾਡੀ ਇੱਕ ਰੀਤ ਹੈ ਕਿ ਅਸੀਂ ਆਪਣੇ ਸਾਰੇ ਦਰਸ਼ਕਾਂ ਦਾ ਲੱਖ-ਲੱਖ ਸ਼ੁਕਰਾਨਾ ਕਰਦੇ ਹਾਂ ਜਿਹੜੇ ਸਾਡੇ ਪ੍ਰੋਗਰਾਮ ਨੂੰ ਇੱਕ ਭਰਵਾਂ ਹੁੰਗਾਰਾ ਦਿੰਦੇ ਆ। ਉਹਨਾਂ ਦੀ ਬਦੌਲਤ ਅਸੀਂ YouTube ਤੋਂ ਆਪਣੀ ਇੱਕ ਛਲਾਂਗ ਮਾਰੀ ਹੈ IPTV ਉੱਤੇ। ਸਾਡੇ ਚੈਨਲ ਇਸ ਵਕਤ PC24 RETV ਜਾਂ ਫਿਰ ਵੌਇਸ ਆਫ ਰੀਅਲ ਸਟੇਟ IPTV ਸੈਟ ਟਾਪ ਬਾਕਸ ਤੇ ਚੱਲ ਰਹੇ ਆ। ਤੁਸੀਂ ਸਾਨੂੰ ਉੱਥੋਂ ਕਦੇ ਵੀ ਦੇਖ ਸਕਦੇ ਹੋ। ਪ੍ਰੋਗਰਾਮ 24 ਘੰਟੇ ਰੋਟੇਟ ਕਰਦੇ ਰਹਿੰਦੇ ਆ। ਜੇ ਤੁਸੀਂ ਐਪੀਸੋਡ ਸਾਡਾ ਲਾਈਵ ਮਿਸ ਕਰ ਗਏ ਸਾਨੂੰ ਤੁਸੀਂ ਉੱਥੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਅਸੀਂ ਇਸੇ ਵਕਤ ਲਾਈਵ ਹੁੰਦੇ ਹਾਂ ਜੀ। ਸਾਡੇ ਕਈ ਲਾਈਵ ਚੈਨਲ ਚੱਲਦੇ ਆ ਜਿਵੇਂ ਕਿ TikTok, Facebook, LinkedIn, Twitter ਤੇ ਆਪਣਾ ਹੋਰ ਕਿਹੜਾ ਰਹਿ ਗਿਆ ਜੀ, ਭੁੱਲ ਗਿਆ ਮੈਂ। ਤਾਂ ਮਤਲਬ ਹੈ ਕਿ ਅਸੀਂ ਬਹੁਤ ਸਾਰੇ ਆਨਲਾਈਨ ਪਲੇਟਫਾਰਮ ਤੇ ਸਾਈਮਲਟੇਨੀਅਸਲੀ ਬ੍ਰੌਡਕਾਸਟ ਕਰਦੇ ਹਾਂ। ਮੌਰਗੇਜ ਦੀ ਗੱਲ ਕਰਾਂਗੇ। ਡਾਕਟਰ ਸਾਹਿਬ ਦੇ ਜਾਣ ਤੋਂ ਬਾਅਦ ਅਸੀਂ ਕੱਲ ਇੱਥੇ ਇੱਕ ਟਰੱਕਿੰਗ ਪ੍ਰੋਸੈਸ਼ਨ 'ਚ ਗਏ। ਉਹਨਾਂ ਦੀ ਅਸੀਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਵੀਡੀਓ ਸਾਂਝੀ ਕਰਾਂਗੇ ਪ੍ਰੋਗਰਾਮ ਤੋਂ ਬਾਅਦ, ਜਦੋਂ ਅਸੀਂ ਬ੍ਰੇਕ ਲਵਾਂਗੇ। ਇਹ ਸਾਡੇ ਜਿਹੜੇ ਵੀਰ ਹੈਗੇ ਆ ਬੜੀ ਮਿਹਨਤ ਨਾਲ ਕੰਮ ਕਰਦੇ ਆ, ਬੜੇ ਓਨੈਸਟਲੀ ਕੰਮ ਕਰਦੇ ਆ। ਪਰ ਅਨਫੋਰਚੁਨੇਟਲੀ ਕੁਝ ਕੰਪਨੀਆਂ ਇਹਨਾਂ ਨੂੰ ਐਕਸਪਲੋਇਟ ਕਰਦੀਆਂ ਨੇ। ਇਹਨਾਂ ਦੀਆਂ ਵੇਜਿਸ ਇਹਨਾਂ ਨੇ ਰੋਕ ਰੱਖੀਆਂ ਨੇ। ਕਿਸੇ ਦਾ 2000, ਕਿਸੇ ਦਾ 40,000 ਤੱਕ ਵੀ ਇਹ ਕੰਪਨੀਆਂ ਦੇਣਦਾਰ ਨੇ। ਲੋਕਾਂ ਨੇ ਪ੍ਰੋਟੈਸਟ ਕੀਤਾ ਬਟ ਅਨਫੋਰਚੁਨੇਟਲੀ ਉੱਥੇ ਸਾਨੂੰ ਕੋਈ ਵੀ ਮੈਂਬਰ ਆਫ ਪਾਰਲੀਮੈਂਟ ਜਾਂ ਪ੍ਰੋਵਿੰਸ਼ੀਅਲ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਦਾ ਬੰਦਾ ਕੋਈ ਨਹੀਂ ਟੱਕਰਿਆ। ਜਦ ਕਿ ਮੇਰਾ ਖਿਆਲ ਹੈ ਕਿ ਉਹਨਾਂ ਦੀਆਂ ਵੋਟਾਂ ਵੀ ਇੰਨੀਆਂ ਜ਼ਰੂਰੀ ਨੇ
ਜਿਨੇ ਕਿ ਹੋਰ ਕਿਸੇ ਦੀਆਂ ਵੋਟਾਂ ਜ਼ਰੂਰੀ ਨੇ। ਸੋ ਇਹ ਚਾਹੀਦਾ ਕਿ ਅਸੀਂ ਉਹਨਾਂ ਦੇ ਦੁੱਖ ਦਰਦ ਸ਼ਾਮਲ ਹੋਈਏ, ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਬੜੀ ਜਲਦੀ ਤੁਹਾਡੇ ਨਾਲ ਅਸੀਂ ਗੱਲਬਾਤ ਸਾਂਝੀ ਕਰਾਂਗੇ। ਪਰ ਡਾਕਟਰ ਸਾਹਿਬ ਸਾਡੇ ਨਾਲ ਜੁੜੇ ਹੈ ਜੀ, ਡਾਕਟਰ ਸਾਹਿਬ ਦਾ ਅਸੀਂ ਸਵਾਗਤ ਕਰਾਂਗੇ ਆਪਣੇ ਪ੍ਰੋਗਰਾਮ ਦੇ ਵਿੱਚ। ਪਰ ਉਸ ਤੋਂ ਪਹਿਲਾਂ ਇੱਕ ਸਾਨੂੰ ਹੋਰ ਗੱਲ ਚੇਤੇ ਆ ਗਈ ਹੈ ਕਿ ਜਿਨ੍ਹਾਂ ਸਾਡੇ ਦਰਸ਼ਕਾਂ ਦਾ ਅੱਜ ਜਨਮ ਦਿਨ ਆ, ਸਾਲਗਿਰਾ, ਜਿਨ੍ਹਾਂ ਨੇ ਆਪਣੇ ਮਕਾਨ ਦੀ ਕਲੋਜ਼ਿੰਗ ਕਰਾ ਲਿੱਤੀ ਹੈ, ਜਿਨ੍ਹਾਂ ਦੇ ਘਰ ਨਵਜਨਮੇ ਬੱਚੇ ਦੀਆਂ ਕਿਲਕਾਰੀਆਂ ਗੂੰਜ ਉੱਠੀਆਂ, ਜਿਨ੍ਹਾਂ ਨੇ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੁਰੱਖਿਅਤ ਕਰ ਲਿਆ, ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਹੋਵੇ। ਅਕਬਰ ਵਾਰਿਸ ਸਾਹਿਬ ਜੀ ਦੀ ਹਦਾਇਤ ਆ, ਰਿਕੁਐਸਟ ਸਮਝ ਲਓ, ਹਦਾਇਤ ਤਾਂ ਰਹਿ ਨਹੀਂ ਰਹੀ ਆਪਾਂ, ਕਿ ਅੱਜ ਕੱਲ੍ਹ ਤਿਉਹਾਰਾਂ ਦਾ ਦਿਨ ਆ, ਦਾਰੂ ਪੀ ਕੇ ਗੱਡੀ ਨਾ ਚਲਾਇਓ। ਤੁਸੀਂ ਕਦੇ ਵੀ ਦਾਰੂ ਪੀ ਕੇ ਕੰਟਰੋਲ 'ਚ ਨਹੀਂ ਹੋ ਸਕਦੇ, ਭਾਵੇਂ ਉਹ ਇੱਕ ਪੈਗ ਆ ਜਾਂ ਅੱਧਾ ਪੈਗ ਆ, ਜਾਂ ਤੁਹਾਨੂੰ ਲੱਗਦਾ ਕਿ ਜੀ ਮੈਂ ਬਹੁਤ, ਮੇਰੇ 'ਚ ਕੰਟਰੋਲ ਹੈ, ਮੇਰਾ ਸਟੈਮਿਨਾ ਬੜਾ ਤਕੜਾ, ਇਹ ਕਦੋਂ ਤੁਹਾਨੂੰ ਧੋਖਾ ਦੇ ਜਾਵੇ ਤੁਹਾਨੂੰ ਪਤਾ ਨਹੀਂ ਲੱਗਣਾ। ਸੋ ਕਿਰਪਾ ਕਰਕੇ ਆਪਣੀ ਜ਼ਿੰਦਗੀ ਤੁਸੀਂ ਖਤਰੇ 'ਚ ਪਾਣੀ ਹੈ। ਹੋਰ ਜਿਹੜੇ ਰੋਡ ਯੂਜ਼ਰ ਹੈਗੇ ਆ ਉਹਨਾਂ ਨੂੰ ਵੀ ਤੁਸੀਂ ਨਾਲ ਲੈ ਡੁੱਬਣਾ। ਤਿਉਹਾਰਾਂ ਦੇ ਦਿਨਾਂ ਦੇ ਵਿੱਚ ਹੋਈ ਮੌਤ ਜਿਹੜੀ ਹੈ ਉਹ ਸਾਰੀ ਉਮਰ ਨਹੀਂ ਭੁੱਲਦੀ। ਹਰ ਵਾਰੀ ਜਦੋਂ ਤਿਉਹਾਰ ਆਉਂਦੇ ਆ ਸਾਲ ਬਾਅਦ, ਇਹ ਉਹੀ ਜ਼ਖਮ ਜਿਹੜੇ ਆ ਪਰਿਵਾਰਾਂ ਦੇ ਫਿਰ ਤਾਜ਼ੇ ਕਰ ਦਿੰਦੇ ਆ। ਕਿਰਪਾ ਕਰਕੇ ਐਕਟ ਰਿਸਪੋਂਸੀਬਲੀ। ਦਾਰੂ ਪੀਣ ਲਈ ਤਾਂ ਸਾਰੀ ਉਮਰ ਹੀ ਪਈ ਹੈ ਜੀ, ਇੱਥੇ ਤਾਂ ਮਿਲਦੀ ਰਹਿੰਦੀ ਹੈ, ਤੇ ਗੱਲਾਂ ਅਸੀਂ ਕਰਦੇ ਰਹਿਣਾ। ਪਰ ਅਸੀਂ ਇਸ ਤੋਂ ਪਹਿਲਾਂ ਕਿ ਅੱਗੇ ਗੱਲ ਕਰੀਏ, ਸਾਡੇ ਨਾਲ ਡਾਕਟਰ ਸਾਹਿਬ ਬੈਠੇ ਆ ਜੀ, ਬਿਰਾਜਮਾਨ, ਤੇ ਡਾਕਟਰ ਸਾਹਿਬ ਦਾ ਅਸੀਂ ਸਵਾਗਤ ਕਰਾਂਗੇ। ਡਾਕਟਰ ਸਾਹਿਬ, ਵੈਲਕਮ ਟੂ ਦਾ ਪ੍ਰੋਗਰਾਮ ਜੀ। Thank you very much, Janaab Paul Chiba Sahab, for inviting me in this program. ਅਸੀਂ ਗੱਲ ਕਰਾਂਗੇ ਅੱਜ ਬੜੀ ਇੰਪੋਰਟੈਂਟ, ਜਿਸ ਤਰ੍ਹਾਂ ਤੁਸੀਂ ਬਾਕੀ ਸਾਰੀਆਂ ਗੱਲਾਂ ਕੀਤੀਆਂ ਨੇ ਉਹ ਵੀ ਬਹੁਤ ਇੰਪੋਰਟੈਂਟ ਹੈ। ਖਾਸ ਤੌਰ 'ਤੇ ਮੈਨੂੰ ਗੱਲ ਚੰਗੀ ਲੱਗੀ ਹੈ ਕਿ ਦਾਰੂ ਪੀ ਕੇ ਕਿਤੇ ਨਹੀਂ, ਬਹੁਤ ਹੀ ਸੱਚੀ ਗੱਲ ਹੈ, ਸੁੱਚੀ ਗੱਲ, ਸੱਚੀ ਵੀ ਹੈ, ਸੁੱਚੀ ਵੀ। ਡਾਕਟਰ ਸਾਹਿਬ, ਹੁੰਦਾ ਪਤਾ ਕੀ ਹੈ, ਲੋਕੀ ਸੋਚਦੇ ਆ ਇੱਕ ਪੈਗ ਨਾਲ ਮੈਨੂੰ ਕੀ ਹੋਣਾ, ਮੈਂ ਤਾਂ 6 ਪੀਤੇ ਆ, ਪਰ ਇਹ ਹੈਗੇ ਨਾਗਨੀ, ਡੰਗ ਮਾਰਦੀ ਬੜਾ ਬੁਰਾ, ਬਹੁਤ ਬੁਰਾ, ਬਹੁਤ ਬੁਰਾ। ਤੇ ਖੁਦਾ ਨਾ ਖਾਸਤਾ ਤੁਸੀਂ ਜਰਾ ਵੀ ਕੰਟਰੋਲ ਲੂਜ਼ ਕੀਤਾ ਤੇ ਸਮਝ ਲਓ ਤੁਸੀਂ ਤਾਂ ਮਰਨਾ ਹੀ ਮਰਨਾ, 4 ਬੰਦੇ ਹੋਰ ਲੈ ਡੁੱਬੋਗੇ। ਇਹ ਗੱਲ ਮੈਨੂੰ ਬਹੁਤ ਚੰਗੀ ਲੱਗੀ। ਅਸੀਂ ਇਸੇ ਵਾਸਤੇ ਅੱਜ ਗੱਲ ਕਰਾਂਗੇ ਆਪਣੀ ਜਿਹੜੀਆਂ ਸਿਹਤ ਕਿੰਨੀ ਜੀ, ਸਿਹਤ ਦੇ ਬਾਰੇ। ਤੇ ਮੈਂ ਇੱਕ ਇਹ ਵੀ ਗੱਲ ਕਰਨੀ ਚਾਹੂੰਗਾ ਕਿ ਜਦੋਂ ਤੁਹਾਡਾ ਮਨ ਪਰੇਸ਼ਾਨ ਹੁੰਦਾ ਨਾ ਜੀ, ਦਾਰੂ ਕੋਈ ਦਾ ਇਲਾਜ ਨਹੀਂ ਹੈਗੀ। ਐਗਜ਼ੈਕਟਲੀ, ਲੋਕੀ ਕਹਿੰਦੇ ਗਮ ਹੋਇਆ ਤਾਂ ਪੀ ਲਈ, ਖੁਸ਼ੀ ਹੋਈ ਤਾਂ ਪੀ ਲਈ, ਕੋਈ ਮਰ ਪਿਆ ਤਾਂ ਪੀ ਲਈ, ਕੋਈ ਜੀ ਗਿਆ ਤਾਂ ਪੀ ਲਈ। ਇਹ ਬੜੀ ਅਜੀਬੋ ਗਰੀਬ ਧਾਰਨਾ ਸਾਡੀ ਬਣੀ ਹੋਈ ਹੈ। ਦਿਸ ਇਜ਼ ਅ ਟੋਟਲੀ ਰੋਂਗ ਥਾਟ ਪ੍ਰੋਸੈਸ। ਦਾਰੂ ਜਿਹੜੀ ਹੈ ਦੁੱਖ ਦੇ ਵਿੱਚ ਤਾਂ ਬਿਲਕੁਲ ਨਾ ਪੀਓ, ਕਿਉਂਕਿ ਜਿਹੜੀ ਤੁਹਾਡੀ ਪ੍ਰੋਬਲਮ ਹੈਗੀ ਨਾ ਉਹਨੂੰ ਇਹਨੇ ਮਲਟੀਪਲਾਈ ਕਰ ਦੇਣਾ। ਅਸੀਂ ਇਸ ਮੌਜੂਦ ਤੇ ਵੀ ਗੱਲ ਕਰਾਂਗੇ ਕਿ ਇਹ ਦਾਰੂ ਜਿਹੜੇ ਲੋਕ ਸਮਝ ਰਹੇ ਨੇ ਕਿ ਅਸੀਂ ਦੁੱਖ 'ਚ ਪੀਏ, ਖੁਸ਼ੀ 'ਚ ਪੀਏ ਜਾਂ ਨੋਰਮਲ ਹਾਲਾਤ ਵੀ ਸਾਨੂੰ ਕੁਛ ਨਹੀਂ ਕਹਿੰਦੀ, ਇਹਦਾ ਜਿਸਮ ਦੇ ਅੰਦਰ ਜਾ ਕੇ ਬੋਡੀ ਦੇ ਵਿੱਚ ਕੀ ਇਫੈਕਟ। ਅਸੀਂ ਇਹਨੂੰ ਇੱਕ ਸੈਪਰੇਟ ਪ੍ਰੋਗਰਾਮ ਕਰਾਂਗੇ ਇਹਦੇ ਕਿ ਦਾਰੂ ਪੀਣ ਦੇ ਅਸਰਾਤ ਕੀ ਨੇ ਸਾਡੀ ਬੋਡੀ 'ਤੇ, ਉਹਦਾ ਇਲਾਜ ਕੀ। ਯਾਦ ਰੱਖਣਾ ਤੁਸੀਂ, ਮੈਨੂੰ ਵੀ ਯਾਦ ਰੱਖੋ। ਡਾਕਟਰ ਸਾਹਿਬ, ਮੈਨੂੰ ਇਹ ਸਮਝ ਨਹੀਂ ਆਉਂਦਾ ਕਿ ਆਪਣੀ ਸ਼ਾਇਦ ਟੌਪਿਕ ਦੇ ਦੂਜੇ ਪਾਸੇ ਜਾ ਰਿਹਾ, ਪਰ ਕੋਈ ਗੱਲ ਨਹੀਂ, ਸਮਝ ਇਹ ਨਹੀਂ ਆਉਂਦਾ ਕਿ ਦਾਰੂ ਨੂੰ ਮੈਸਕੁਲਿਨਿਟੀ ਦੇ ਨਾਲ ਕਿਉਂ ਜੋੜਿਆ ਜਾਂਦਾ। ਕਿ ਮੈਂ ਮਰਦ ਆ, ਮੈਨੂੰ ਦਾਰੂ ਪੀਣੀ ਪਰਮਿਟਡ ਆ, ਮੈਂ ਮਰਦ ਨਹੀਂ ਗਾ ਜੇ ਮੈਂ ਦਾਰੂ ਨਹੀਂ ਪੀਤੀ। ਨਹੀਂ, ਇਹ ਗੱਲ ਗਲਤ ਹੈਗੀ। ਇਹ ਬਣਾਇਆ ਹੈ ਕਨਸੈਪਟ, ਆਪਣਾ ਮਿਥ ਬਣਾਇਆ ਹੈ, ਇਹਦਾ ਰਿਐਲਿਟੀ ਨਾਲ ਕੋਈ ਤਾਲੁਕ ਨਹੀਂ। ਆਪਣੇ ਟੌਪਿਕ ਲਾਈਏ ਤਾਂ ਜ਼ਿਆਦਾ ਚੰਗੀ ਗੱਲ ਹੈ। ਜੀ ਜੀ ਜੀ, ਅਸੀਂ ਮਰਦਾਨਗੀ ਦੀ ਆਉਣ ਲੱਗੇ ਹਾਂ, ਕਿਉਂਕਿ ਜਿਹੜਾ ਤੁਸੀਂ ਮੇਰਾ ਟੌਪਿਕ ਸੁਜੈਸਟ ਕੀਤਾ ਡਾਕਟਰ ਸਾਹਿਬ, ਉਹ ਟੌਪਿਕ ਇਹੋ ਜਿਹਾ ਕਿ ਪਰਿਵਾਰਾਂ ਦੇ ਵਿੱਚ ਡਿਸਕਸ ਨਹੀਂ ਕੀਤਾ ਜਾਂਦਾ। ਇਹ ਉਹੋ ਜਿਹੀਆਂ ਗੱਲਾਂ ਨੇ ਜਿਨ੍ਹਾਂ ਨੂੰ ਲੋਕੀ ਕਿਸੇ ਘਰ ਦੇ ਖੂੰਜੇ 'ਚ ਬਹਿ ਕੇ ਆਪਣੇ ਆਪ 'ਚ ਸੁਲਗਦੇ ਰਹਿੰਦੇ ਆ, ਪਰਿਵਾਰ ਟੁੱਟਦੇ ਰਹਿੰਦੇ ਆ, ਲੋਕੀ ਗੱਲ ਨਹੀਂ ਕਰਦੇ। ਇੱਕ ਬੜਾ ਟੈਬੂ ਜਿਹਾ ਟੌਪਿਕ ਬਣ ਗਿਆ ਹੈ। ਬਿਲਕੁਲ, ਤੁਸੀਂ ਸਹੀ ਫਰਮਾਇਆ। ਮੈਂ ਇਸੇ ਵਾਸਤੇ ਤੁਸੀਂ ਮੈਨੂੰ ਕਿਹਾ ਸੀ ਕੋਈ ਐਸਾ ਟੌਪਿਕ ਲੈ ਆਉਣਾ ਕਿ ਜਿਹਦੇ ਬਾਰੇ 'ਚ ਆਮ ਤੌਰ 'ਤੇ ਗੱਲ ਨਹੀਂ ਹੁੰਦੀ, ਔਰ ਮੈਂ ਇਸ ਵਾਸਤੇ ਟੌਪਿਕ ਡਿਸਕਸ ਕਰਾਂਗਾ ਕਿ ਖਾਸ ਤੌਰ 'ਤੇ ਇਸ ਟੌਪਿਕ ਨੂੰ ਡਿਸਕਸ ਕਰਨ ਦਾ ਮਕਸਦ ਇਹੀ ਹੈ ਕਿ ਅਸੀਂ ਜਿਹੜਾ ਨਾ ਇਹਨੂੰ ਸਮਝੀ ਹੈ ਕਿ ਇਹਦੀ ਵਜੂਹਾਤ ਕੀ ਨੇ ਔਰ ਫਿਰ ਇਹਦਾ ਟ੍ਰੀਟਮੈਂਟ ਕੀ ਹੈ। ਆਮ ਤੌਰ 'ਤੇ ਲੋਕੀ ਸਮਝ ਨਹੀਂ ਜੀ ਇਹਦਾ ਕੋਈ ਟ੍ਰੀਟਮੈਂਟ। ਡਾਕਟਰ ਸਾਹਿਬ, ਤੁਸੀਂ ਗੱਲ ਨਾ ਪੂਰੀ ਖੋਲ ਦਿਓ, ਰੁਕ ਜਾਓ, ਤੁਸੀਂ ਗੱਲ ਖੋਲ ਦਿਓ ਨਾ ਸਾਰੀ। ਮੈਂ ਹੈਗਾ ਹੋਸਟ ਇੱਥੇ,
ਤੁਸੀਂ ਮੇਰੇ ਨਾਲ ਚੱਲਣਾ। ਚਲੋ ਜੀ, ਬਿਲਕੁਲ ਸੌਰੀ। ਨਹੀਂ ਸੌਰੀ ਕਾਦੀ, ਤੁਹਾਨੂੰ ਮਜ਼ਾਕ ਕਰਦੇ ਤੁਹਾਡੇ ਨਾਲ। ਸੋ ਡਾਕਟਰ ਸਾਹਿਬ ਬਾਰੇ ਤਾਂ ਸਾਰਿਆਂ ਨੂੰ ਅਸੀਂ ਬੜੀ ਵਾਰ ਦੱਸਿਆ ਕਿ ਡਾਕਟਰ ਸਾਹਿਬ ਮਾਈਕਰੋਬਾਇਓਲੋਜਿਸਟ ਨੇ, PhD ਕੀਤੀ ਹੋਈ ਆ, ਵੈਰੀ ਹਾਈ ਕ੍ਰੈਡੈਂਸ਼ੀਅਲ ਨੇ, ਸਰਟੀਫਾਈਡ ਹੋਮਿਓਪੈਥ ਨੇ। ਕੋਈ ਇੱਦਾਂ ਲੱਤੀ ਫੱਤੀ ਨਹੀਂ ਗੇ ਕਿ ਜੀ 4 ਚੀਜ਼ਾਂ ਸਿੱਖ ਲੀਆਂ ਤੇ ਉਹਨੂੰ ਬਹਿ ਕੇ ਮਿਕਸ ਕਰੀ ਜਾਓ ਮਿੱਠੀਆਂ ਗੋਲੀਆਂ। ਬਕਾਇਦਾ ਅਸਰਦਾਰ ਤੁਹਾਨੂੰ ਦਵਾਈ ਦਿੰਦੇ ਆ। ਤੁਹਾਡੇ ਮੇਰਾ ਖਿਆਲ ਜਿਹੜੇ ਪੇਸ਼ੈਂਟ ਹੈਗੇ ਆ ਤੁਹਾਡੇ ਨਾਲ ਸਦੀਆਂ ਤੋਂ ਜੁੜੇ ਆ ਰਹੇ ਆ। 30-35-40 ਸਾਲ ਤੁਹਾਡੀ ਪ੍ਰੈਕਟਿਸ ਚੱਲ ਰਹੀ ਹੈ 35 ਸਾਲ ਤੇ ਕੋਈ ਇਹੋ ਜਿਹਾ ਬੰਦਾ ਨਹੀਂ ਗਾ ਤੇ ਜਿਹੜਾ ਤੁਹਾਨੂੰ ਕਹੇ ਜੀ ਮੈਂ ਦੁਬਾਰਾ ਡਾਕਟਰ ਸਾਹਿਬ ਕੋਲ ਜਾਣਾ ਨਹੀਂ, ਮੈਨੂੰ ਲੁੱਟਦੇ ਆ। ਨਹੀਂ ਹਾਂਜੀ, ਨਹੀਂ, ਰੱਬ ਦਾ ਬੜਾ ਕਰਨਾ। ਤੇ ਲੁੱਟਦੇ ਹੁੰਦੇ ਤੇ ਹੁਣ ਬਾਹਰ 4 BMW ਖੜੇ ਹੋਣੇ ਸੀਗੇ। ਤੁਸੀਂ ਸੇਵਾ ਕਰਦੇ ਹੋ ਲੋਕਾਂ ਦੀ ਸੱਚੇ ਦਿਲ ਨਾਲ, ਇਹੀ ਮਾਇਨੇ ਰੱਖਦੀ ਹੈ। ਇਹਦੇ ਲਈ ਤੁਹਾਨੂੰ ਅਸੀਂ ਕਾਲ ਕਰਦੇ ਹਾਂ ਕਿ ਡਾਕਟਰ ਸਾਹਿਬ ਸਾਡੇ ਬ੍ਰੌਡਕਾਸਟ ਦੇ ਵਿੱਚ ਆਓ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਅਦਰਵਾਈਜ਼ ਤੁਸੀਂ ਦੱਸੋ, ਇਸ ਦਾ ਤੁਹਾਨੂੰ ਪਤਾ ਉਰੇ ਬੰਦਾ ਖੰਘਾ ਨਹੀਂ ਦਿੰਦੇ ਆਪਣੇ ਨੇੜੇ ਤੇੜੇ। ਦੇਖੋ ਜੀ, ਤੁਹਾਡੀ ਬਹੁਤ ਮਿਹਰਬਾਨੀ ਹੈ ਕਿ ਤੁਸੀਂ ਮੈਨੂੰ ਇੰਨੀ ਇੱਜ਼ਤ ਦਿੰਦੇ ਹੋ। ਔਰ ਮੈਂ ਵੀ ਆਪਣੇ ਤੌਰ ਤੇ ਕੋਸ਼ਿਸ਼ ਕਰਦਾ ਕਿ ਮੈਂ ਐਸਾ ਮਸ਼ਵਰਾ ਦੇਵਾਂ ਜੀ ਕਿ ਅਗਲਾ ਸੁਣਨ ਵਾਲਾ ਔਰ ਦੇਖਣ ਵਾਲਾ ਜਿਹੜਾ ਬੰਦਾ ਜੀ ਉਹ ਮੈਨੂੰ ਕੰਟੈਕਟ ਕਰੇ ਔਰ ਉਹਦੇ ਪ੍ਰੋਬਲਮ ਦਾ ਫਿਰ ਸਹੀ ਇਲਾਜ ਕਰੀਏ। ਜੀ ਅੱਜ ਕੱਲ੍ਹ ਦੇਖੋ ਜੀ, ਹਰ ਬੰਦਾ ਜਿਹੜਾ ਨਾ ਗੂਗਲ ਡਾਕਟਰ, ਗੂਗਲ ਨੇ ਬੜੇ ਡਾਕਟਰ ਬਣਾਏ ਆ। ਕੋਈ ਪ੍ਰੋਬਲਮ ਹੈ ਗੂਗਲ ਕਰੋ, ਰਾਈਟ, ਮੈਂ ਵੀ ਕਰਦਾ ਗੂਗਲ, ਲੇਕਿਨ ਉਹ ਤੁਹਾਡੇ ਕੋਲੋਂ ਕੋਈ ਕੁਐਸਚਨ ਆਨਸਰ ਨਹੀਂ ਪੁੱਛਦਾ। ਜੇ ਤੁਸੀਂ ਮੇਰੇ ਨਾਲ ਗੱਲ ਕਰੋਗੇ ਨਾ, ਇਹੀ ਹੈ ਹੋਮਿਓਪੈਥ। ਮੈਂ ਤੁਹਾਡੇ ਕੋਲੋਂ ਕਮ ਅਜ਼ ਕਮ 40 to 45 ਮਿੰਟ ਦਾ ਫ੍ਰੀ ਅਸੈਸਮੈਂਟ ਤੁਹਾਡੀ ਅਸੈਸਮੈਂਟ ਹੋਣੀ ਹੈ। ਮਤਲਬ ਇਹ ਪੂਰੀ FBI ਇਨਕੁਆਇਰੀ ਹੋਣੀ ਹੈ, ਕਿ ਮਜ਼ਾਕ ਨਹੀਂ ਗਾ। ਕਿਉਂਕਿ ਦੇਖੋ, ਤੁਸੀਂ ਅਕਸਰ ਕਹਿੰਦੇ ਹੋ ਕਿ ਸਿਹਤ ਹੈ ਤੇ ਜਹਾਨ ਹੈ, ਜੇ ਸਿਹਤ ਨਹੀਂ ਤੇ ਜਹਾਨ ਕੋਈ ਨਹੀਂ। ਡਾਕਟਰ ਸਾਹਿਬ, ਮੈਂ ਹੁਣ ਤੁਹਾਨੂੰ ਟੌਪਿਕ ਵੱਲ ਖਿੱਚਣਾ ਚਾਹੂੰਗਾ, ਮਰਦਾਨਗੀ। ਠੀਕ ਹੈ, ਇਹ ਮਰਦਾਨਗੀ ਇਹ ਹੈ ਕੀ ਚੀਜ਼, ਕਿਹਨੂੰ ਮਰਦਾਨਗੀ ਕਹਿੰਦੇ ਆ? ਬਹੁਤ ਹੀ ਕੰਪਲਿਕੇਟਿਡ, ਮੁਸ਼ਕਿਲ ਜਿਹਾ ਸਵਾਲ ਹੈ। ਮਰਦਾਂ ਨੂੰ ਵੀ ਸਭ ਨਹੀਂ ਆਉਂਦਾ ਮਰਦਾਨਗੀ ਹੈ। ਤੁਸੀਂ ਉਹ, ਮੈਂ ਵੀ ਹਾਂ ਜੀ। ਤੇ ਅਸਲ ਵਿੱਚ ਆਪਾਂ ਇਹਨੂੰ ਗੱਲ ਕਰੀਏ ਇਨ ਸੈਕਸ਼ੂਅਲ ਲਾਈਫ ਕੰਟੈਕਸਟ, ਇਹ ਥੋੜਾ ਸਿੰਪਲ ਹੋ ਜਾਣਾ। ਹਾਂ, ਉਹ ਸਿੰਪਲ ਹੋ ਜਾਣਾ। ਦੂਸਰੀ ਗੱਲ ਹੈ ਕਿ ਮਰਦਾਨਗੀ ਜਿਹੜੀ ਹੈ ਨਾ, ਸਿਰਫ ਇਹ ਨਹੀਂ ਕਿ ਤੁਸੀਂ ਕਿੰਨੇ ਤਾਕਤਵਰ ਹੋ। ਮਰਦਾਨਗੀ ਜਿਹੜੀ ਹੈ ਨਾ, ਉਹ ਤੁਹਾਡੀ ਓਵਰਆਲ ਹੈਲਥ ਨੂੰ ਰਿਪਰੈਜ਼ੈਂਟ ਕਰਦੀ ਹੈ। ਔਰ ਅਗਰ ਅਸੀਂ ਰਿਲੇਟ ਕਰੀਏ ਪਾਰਟਿਕੂਲਰਲੀ ਕਿ ਅੱਜ ਕੱਲ੍ਹ ਦੇ ਦੌਰ ਵਿੱਚ, ਬਲਕਿ ਪੁਰਾਣੇ ਦੌਰ ਵਿੱਚ ਇਹੀ ਸਮਝ ਜਾਂਦੇ ਨੇ ਕਿ ਉਹ ਬੜਾ ਭਲਵਾਨ ਹੈ, ਕਿਉਂਕਿ ਉਹਨੇ ਜਨਾਬ 4 ਸ਼ਾਦੀਆਂ ਕੀ, ਬੜਾ ਭਲਵਾਨ। ਦਿਸ ਇਜ਼ ਨਾਟ। ਪਰ ਡਾਕਟਰ ਸਾਹਿਬ, ਬੜੇ ਮਸਕੂਲਰ ਬੰਦੇ ਵੀ ਜਿਹੜੇ ਆ ਨਾ, ਜਿਹੜੇ ਮਤਲਬ ਬਾਡੀ ਬਿਲਡਰ ਵੀ ਹੈਗੇ ਆ, ਜਿਹਨਾਂ ਦੇ ਤੁਹਾਨੂੰ 6 ਪੈਕ ਵੀ ਦੇਖ ਸਕਦੇ ਆ, ਕਈ ਵਾਰੀ ਉਹ ਦੇਖਣ ਚ ਆਇਆ ਕਿ ਉਹ ਸੈਕਸ਼ੂਅਲੀ ਬੜੇ ਵੀਕ ਹੁੰਦੇ ਆ। ਮੈਂ ਐਗਜ਼ੈਕਟਲੀ ਇਸੇ ਪਾਸੇ ਤੁਹਾਨੂੰ ਲੈ ਕੇ ਆਉਣਾ ਚਾਹੁੰਦਾ ਕਿ ਫਿਜ਼ੀਕਲ ਹੈਲਥ ਇਜ਼ ਅ ਡਿਫਰੈਂਟ ਥਿੰਗ ਔਰ ਸੈਕਸ਼ੂਅਲ ਹੈਲਥ ਇਜ਼ ਅ ਡਿਫਰੈਂਟ ਥਿੰਗ। ਹੁਣ ਇਹੋ ਜਿਹਾ ਟੌਪਿਕ ਆ ਕਿ ਇਹ ਅੱਖਰ ਵੀ ਕੋਈ ਵਰਤ ਕੇ ਰਾਜੀ ਨਹੀਂ ਆਪਣੀ ਜ਼ਿੰਦਗੀ 'ਚ। ਹੁਣ ਸ਼ਾਇਦ ਸਾਡੇ ਪ੍ਰੋਗਰਾਮ ਦੇਖ ਕੇ ਕਿ ਲੋਕੀ ਚੈਨਲ ਹੀ ਚੇਂਜ ਕਰਨ ਕਿ ਬਾਅਦ 'ਚ ਦੇਖ ਲਾਂਗੇ ਯਾਰ, ਨਹੀਂ, ਟੈਬੂ ਸਬਜੈਕਟ ਹੈ। ਨਹੀਂ, ਇਹ ਟੈਬੂ ਸਬਜੈਕਟ ਨਹੀਂ ਹੈ, ਇਹ ਇਨਫੋਰਮੇਸ਼ਨ ਹੈ। ਇਹ ਤੁਹਾਡੀ ਸਿਹਤ ਦੇ ਬਾਰੇ ਬਹੁਤ ਅੱਛੀ ਜਾਣਕਾਰੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ। ਮੈਨੂੰ ਇਹਨਾਂ ਪਤਾ ਕਿ ਜਿਹੜੇ ਭਰਾ ਸਾਡੇ ਜਾਂ ਫੈਮਲੀਜ਼ ਇਸ ਪ੍ਰੋਗਰਾਮ ਦੇਖਣਗੇ, ਇਸ ਟੌਪਿਕ ਨੂੰ ਸੁਣਨਗੇ, ਮੇਰਾ ਖਿਆਲ ਹੈ ਉਹਨਾਂ ਦੀ ਜ਼ਿੰਦਗੀ ਜਿਹੜੀ ਆ, ਪਰਿਵਾਰ ਜਿਹੜੇ ਉਹਨਾਂ ਦੇ ਬਚ ਜਾਣਗੇ ਟੁੱਟਣ ਤੋਂ, ਤੇ ਉਹਨਾਂ ਦੀ ਮੈਂਟਲ ਹੈਲਥ ਵੀ ਵਧੀਆ ਹੋਏਗੀ, ਤੇ ਉਹਨਾਂ ਦੀ ਆਪਣੇ ਬਿਜ਼ਨਸ 'ਚ, ਨੌਕਰੀ 'ਚ ਅਟੈਂਸ਼ਨ ਵੀ ਜ਼ਿਆਦਾ ਜਾਊਗੀ। ਤੁਸੀਂ ਬਹੁਤ ਅੱਛਾ ਇਸ ਗੱਲ ਕੀਤੀ ਹੈ ਕਿ ਇਹਦੇ ਨਾਲ ਰਿਲੇਟਿਡ ਸਾਡੀ ਸਾਰੀ ਜ਼ਿੰਦਗੀ ਜੁੜੀ ਹੈ। ਕਿਉਂਕਿ ਦੇਖੋ ਜੀ, ਅਸੀਂ ਅੱਜ ਡਿਸਕਸ ਕਰਾਂਗੇ ਕੁਝ ਐਸੇ ਐਸਪੈਕਟ ਜਿਹੜਾ ਕਿ ਆਮ ਬੰਦਾ ਪੜ੍ਹਿਆ ਲਿਖਿਆ ਹੋਵੇ ਜਾਂ ਨਾ ਪੜ੍ਹਿਆ ਲਿਖਿਆ ਹੋਵੇ, ਮੈਂ ਕਿਸੇ 'ਚ ਫਰਕ ਨਹੀਂ ਕਰਦਾ, ਉਹ ਕਹਿੰਦਾ ਜੀ ਮੈਂ ਇਸ ਬਾਰੇ ਗੱਲ ਹੀ ਨਹੀਂ ਕਰਨੀ। ਉਹ ਨਹੀਂ ਕਰਨੀ ਵੀ ਸ਼ਰਮ ਆਉਂਦੀ ਸਾਰਾ ਕੋਈ ਸ਼ਰਮ ਨਹੀਂ ਨਾ। 2 ਸਬਜੈਕਟਾਂ 'ਚ ਬੜੀ ਸ਼ਰਮ ਆਉਂਦੀ ਹੈ ਜੀ। ਇੱਕ ਤਾਂ ਸੈਕਸ਼ੂਅਲ ਹੈਲਥ ਡਿਸਕਸ ਕਰਨ ਵੇਲੇ, ਇੱਕ ਫਾਈਨੈਂਸ਼ੀਅਲ ਹੈਲਥ ਡਿਸਕਸ ਕਰਨ ਵੇਲੇ। ਇਹ ਦੋਨੋਂ ਤੋਂ ਲੋਕੀ ਭੱਜਦੇ ਪਬਲਿਕਲੀ ਗੱਲ ਕਰਨ। ਬਿਲਕੁਲ। ਦੇਖੋ, ਇਹ ਸੈਕਸ਼ੂਅਲ ਹੈਲਥ ਜਿਹੜੀ ਹੈ ਨਾ, ਇਹਦੇ ਬਹੁਤ ਸਾਰੇ ਰੀਜ਼ਨ ਨੇ ਤੇ ਬਹੁਤ ਸਾਰੇ ਕਾਰਨ ਨੇ ਜੀ। ਔਰ ਅੱਜ ਅਸੀਂ ਜਿਹੜਾ ਪਾਰਟਿਕੂਲਰ ਟੌਪਿਕ ਲਿਆ ਨਾ, ਉਹ ਅਸੀਂ ਲਿਆ ਇਰੈਕਟਾਈਲ ਡਿਸਫੰਕਸ਼ਨ ਜੀ। ਔਰ ਇਹਦੀ ਵਜ੍ਹਾ ਇਹਨੂੰ ED ਵੀ ਕਹਿ ਦਿੰਦੇ, ਸ਼ਾਰਟਕਟ ਦੇ ਵਿੱਚ, ਸ਼ਾਰਟ ਫਾਰਮ ED ਕਿਹਾ ਜਾਂਦਾ। ਔਰ ਬਹੁਤ
सारे मर्द ਜਿਹੜੇ ਨੇ ਇਹ ਯੰਗ ਲੋਕਾਂ 'ਚ ਹੀ ਹੋ ਜਾਂਦਾ ਜੀ 20 ਈਅਰ ਦੇ ਬਾਅਦ ਹੋ ਜਾਂਦਾ ਔਰ 40 ਤੋਂ ਬਾਅਦ ਆਟੋਮੈਟਿਕਲੀ ਇਹ ਜਿਹੜਾ ਨਾ ਮਰਦਾਂ ਵਿੱਚ ਹੋਣਾ ਸ਼ੁਰੂ ਹੋ ਜਾਂਦਾ ਹੈ ਜੀ ਇਹ ਬਿਮਾਰੀ ਨਹੀਂ ਹੈ ਇਹ ਇੱਕ ਕੰਡੀਸ਼ਨ ਹੈ ਉਸ ਕੰਡੀਸ਼ਨ ਨੂੰ ਜਨਰੇਟ ਕਰਨ ਦਾ ਹੋਰ ਬਹੁਤ ਸਾਰੀਆਂ ਐਸੀਆਂ ਨੇ ਕੰਡੀਸ਼ਨਾਂ ਜਿਹੜੀਆਂ ਕਿ ਇਸ ਕੰਡੀਸ਼ਨ ਨੂੰ ਵਧਾ ਦਿੰਦੀਆਂ ਜੀ ਹੁਣ ਤੁਸੀਂ ਮੈਨੂੰ ਪੁੱਛੋ ਕਿਹੜੀਆਂ ਜੀ ਮੈਂ ਸ਼ਾਇਦ ਕੁਛ ਕੁ ਤਾਂ ਮੈਨੂੰ ਵੀ ਨੌਲੇਜ ਹੈਗੀ ਆ ਕਿ ਮੈਨੂੰ ਪਤਾ ਇੰਨਾ ਪਤਾ ਹੈ ਕਿ ਆ ਜਿਹੜੀ ਸਾਰੀ ਜਿਹੜੀ ਪ੍ਰੋਬਲਮ ਆ ਇਹ ਪਰਸੀਵਡ ਜ਼ਿਆਦਾ ਦੈਨ ਇਟ ਐਕਚੁਅਲੀ ਇਜ਼ ਐਗਜ਼ੈਕਟ ਪਰਸੈਪਸ਼ਨ ਹੈ ਇਹ ਇੱਕ ਮੈਂਟਲ ਪਰਸੈਪਸ਼ਨ ਹੈ ਜੀ ਔਰ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਨਾ ਜਦੋਂ ਤੁਸੀਂ ਪਹਿਲੇ ਕਿਹਾ ਇੱਥੇ ਦੁਨੀਆ ਦੇ ਵਿੱਚ ਇੱਥੇ ਵੀ ਬੈਕ ਹੋਮ ਵਿੱਚ ਵੀ ਹਰ ਜਗ੍ਹਾ ਮੈਂ ਅਮਰੀਕਨ ਦਾ ਪੜ੍ਹਦਾ ਪਿਆ ਸੀ ਉਸ ਦਿਨ ਡਾਟਾ ਕਿ ਇਹ ਪ੍ਰੋਬਲਮ ਅਮਰੀਕਾ ਸਭ ਤੋਂ ਜ਼ਿਆਦਾ ਜੀ ਲੇਕਿਨ ਉੱਥੇ ਚੂੰਕਿ ਲੋਕ ਨਹੀਂ ਡਿਸਕਸ ਕਰਦੇ ਸਿੱਧਾ ਚੱਲਦੇ ਨੇ ਫਾਰਮਾਸਿਸਟ ਨੂੰ ਉਹਨੂੰ ਜਾ ਕੇ ਪੁੱਛਦੇ ਨਹੀਂ ਮੰਨਣਾ ਪ੍ਰੋਬਲਮ ਉਹਨੇ ਚੁੱਕ ਕੇ ਦੇ ਦੇਣੀ ਹੈ ਵਿਆਗ ਜੀ ਹੁਣ ਵਿਆਗਰਾ ਐਸੀ ਟੈਬਲੇਟ ਹੈ ਜਿਹੜੀ ਕਿ ਦੁਨੀਆ ਦੇ ਹਰ ਮਰਦ ਨੂੰ ਪਸੰਦ ਜੀ ਲੇਕਿਨ that is not a solution ਜੀ ਤੇ ਇਸ ਵਾਸਤੇ ਮੈਂ ਕਹਿੰਦਾ ਕਿ ਇਹਨੂੰ ਪਹਿਲੇ ਸਮਝੋ ਜੀ ਇਹਦੀਆਂ ਅਲਾਮਾ ਜਿਹੜੀਆਂ ਨੇ ਤੁਹਾਡੇ ਘਰ ਦੇ ਨੁਸਖੇ ਨਾਲ ਠੀਕ ਹੋ ਜਾਣ ਜੀ ਇਹ ਮਸਲਾ ਜਿਹੜਾ ਤੁਹਾਡਾ ਦਾਇਮੀ ਨਹੀਂ ਹੈ ਲੇਕਿਨ ਆਫਟਰ ਦੀ ਏਜ ਆਫ 40 ਇਹ ਹੋ ਜਾਂਦਾ ਨੈਚੁਰਲੀ ਹੋ ਜਾਂਦਾ ਔਰ ਹਰ ਬੰਦੇ ਨੂੰ ਹੁੰਦਾ ਜੀ ਕਈਆਂ ਨੂੰ ਜ਼ਿਆਦਾ ਜਾਂਦਾ ਕਈਆਂ ਨੂੰ ਘੱਟ ਜਿਹੜੇ ਬੰਦੇ ਮਾਨਸਿਕ ਤੌਰ ਤੇ ਇਹਨੂੰ ਜ਼ਿਆਦਾ ਡੀਪਲੀ ਲੈ ਲੈਂਦੇ ਆ ਉਹ ਜਿਹੜੇ ਆ ਫਿਰ ਉਹਨਾਂ ਦਾ ਜ਼ਿਆਦਾ ਮਤਲਬ ਉਹਨਾਂ ਨੂੰ ਜ਼ਿਆਦਾ ਮਹਿਸੂਸ ਹੁੰਦਾ ਮੈਂਟਲੀ ਵੀ ਉਹ ਕੀ ਕਹਿੰਦੇ ਆ ਸਿੱਕ ਹੋਣਾ ਸ਼ੁਰੂ ਹੋ ਜਾਂਦੇ ਆ ਚਿੜਚਿੜੇ ਹੋ ਗਏ ਦਫ਼ਤਰ 'ਚ ਲੜੀ ਗਏ ਰਾਹ ਇਹਦੇ ਨਾਲ ਪੰਗਾ ਲੈ ਲਿਆ ਤੁਸੀਂ ਮੇਰੀ ਗੱਲ ਨੂੰ ਬਹੁਤ ਆਸਾਨ ਕਰ ਦਿੱਤਾ ਬੜੀਆਂ ਸਾਰੀਆਂ ਗੱਲਾਂ ਦੱਸ ਦਿੱਤੀਆਂ ਨੇ ਇਹ ਸਾਰੀਆਂ ਜਿਹੜੀਆਂ ਤੁਸੀਂ ਕੰਡੀਸ਼ਨਾਂ ਦੱਸੀਆਂ ਨੇ ਨਾ ਇਹ ਇਸ ਪ੍ਰੋਬਲਮ ਨੂੰ ਵਧਾ ਦਿੰਦੇ ਜਨਾਨੀਆਂ ਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਘਰਾਂ 'ਚ ਸ਼ੱਕ ਕਰਨਾ ਸ਼ੁਰੂ ਕਰ ਦਿੰਦੇ ਜਨਾਨੀਆਂ ਮਰਦੇ ਦੇ ਸਾਥ ਕਰਦੀਆਂ ਨਾ ਉਹ ਫਿਰ ਤਪ ਜਾਂਦੇ ਹਾਂ ਪਰਿਵਾਰਿਕ ਰਿਸ਼ਤੇ ਜਿਹੜੇ ਆ ਹਿੱਲ ਜਾਂਦੇ ਆ ਬਿਲਕੁਲ ਉਹਦਾ ਫਿਰ ਘੱਟ ਹੋਣਾ ਸ਼ੁਰੂ ਹੋ ਜਾਂਦਾ ਜੀ ਜੀ ਦੇਖੋ ਜੀ ਮੈਂ ਤੁਹਾਨੂੰ ਦੱਸਾਂ ਇਹ ਜਿਹੜਾ ਇਰੈਕਟਾਈਲ ਡਿਸਫੰਕਸ਼ਨ ਹੈ ਨਾ ਜੀ ਇਹ ਜਾਂ ਦੋ ਮੇਨ ਰੀਜ਼ਨ ਜੀ ਇੱਕ ਤੇ ਹੈ ਫਿਜ਼ੀਕਲ ਇੱਕ ਹੈ ਮੈਂਟਲ ਜੀ ਮੈਂਟਲ ਦੀਆਂ ਤੁਸੀਂ ਕਾਫੀ ਸਾਰੀਆਂ ਗੱਲਾਂ ਦੱਸ ਦਿੱਤੀਆਂ ਐਂਗਜ਼ਾਇਟੀ ਹੈ इकोनॉमिक स्ट्रेस है फाइनेंशियल डिप्रेशन है कर्जे ने हर बंदा कर्जे फसे हुए जी ਉਹਦੀ ਵਜ੍ਹਾ ਨਾਲ ਇਹ ਜਿਹੜਾ ਨਾ ਵੱਧ ਜਾਂਦਾ ਜੀ ਦੂਸਰੀ ਇਹਦੀ ਜਿਹੜੀ ਵਜ੍ਹਾ ਨਾ ਫਿਜ਼ੀਕਲ ਉਹ ਬਹੁਤ ਸਾਰੇ ਲੋਕਾਂ ਨੂੰ ਨਹੀਂ ਜੀ ਫਿਜ਼ੀਕਲ ਵਜ੍ਹਾ ਇਹਦੀ ਇਹ ਹੈਗੀ ਕਿ ਇਹ ਜਨਾਬ ਸਾਡੀ ਪੂਰੀ ਬਾਡੀ ਵਿੱਚ ਦੋ ਕਿਸਮ ਦੀਆਂ ਖੂਨ ਜੀ ਉਹਨਾਂ ਨੂੰ ਕਹਿੰਦੇ ਨੇ ਆਰਟਰੀਜ਼ ਜੀ ਆਰਟਰੀ ਜਿਹੜੀ ਹੈ ਉਹ ਸਾਫ ਖੂਨ ਲੈ ਕੇ ਜਾਂਦੀ ਹੈ ਆਕਸੀਜਨੇਟਡ ਔਰ ਵੇਨ ਜਿਹੜੀ ਹੈ ਖੂਨ ਵਾਪਸ ਲੈ ਕੇ ਆਉਂਦੀ ਬਲੱਡ ਦਿਲ ਸਾਫ ਕਰਨਾ ਜੀ ਜੀ ਆਰਟਰੀ ਜਿਹੜੀ ਹੈ ਦਿਲ ਤੋਂ ਜਾਂਦੀ ਹੈ ਆਰਟਰੀ ਰੈੱਡ ਹੋ ਗਈ ਜੀ ਉਹ ਵੇਨ ਬਲੂ ਹੋ ਗਈ ਕਿਉਂਕਿ ਡਰਟੀ ਖੂਨ ਰਿਪੇਅਰ ਕਾਰਬਨ ਡਾਈਆਕਸਾਈਡ ਨਹੀਂ ਹੈ ਤੇ ਇਹ ਰੈੱਡ ਹੁੰਦੀ ਹੈ ਪੋਇਜ਼ਨਸ ਹੋ ਜਾਂਦੀ ਹੈ ਇਹਦੇ ਚ ਆਕਸੀਜਨ ਹੁੰਦੀ ਹੈ ਜੀ ਇਹ ਜਿਸਮ ਦੇ ਹਰ ਉਸ ਵਿੱਚ ਬਰਾਬਰ ਦੇ ਜੀ ਜੀ ਬਿਲਕੁਲ ਦੇਖ ਲਓ ਕਮਾਲ ਦੀ ਗੱਲ ਹੈ ਹਰ ਹਿੱਸੇ ਦੇ ਵਿੱਚ ਇਹ ਉਹਨੇ ਤੁਹਾਡੀ ਫਿੰਗਰ ਟਿਪ ਤੇ ਵੀ ਜ਼ਰਾ ਬਲੇਡ ਲੱਗ ਗਿਆ ਨਾ ਉਹ ਨਿਕਲ ਆਏਗਾ ਜੀ ਔਰ ਅੱਛਾ ਖੂਨ ਹੈ ਅਗਰ ਇਹਦਾ ਜਿਹੜਾ ਫਿਜ਼ੀਕਲ ਰੀਜ਼ਨ ਹੈ ਨਾ ਇਹ ਹੈ ਕਿ ਜਿਸ ਤੇ ਆਰਟਰੀ ਸਾਡੀਆਂ ਸੁੱਕ ਜਾਂਦੀਆਂ ਹਰਿਆਣਾ ਸੁੱਕ ਜਾਂਦੀਆਂ ਅੱਛਾ ਉਹ ਉਹਨਾਂ ਵਿੱਚ ਫੈਟ ਡਿਪੋਜ਼ਿਟ ਹੋਣਾ ਭਾਵੇਂ ਉਹ ਕੋਲੇਸਟ੍ਰੋਲ ਵਧਣ ਕਰਕੇ ਹੋ ਜੇ ਕੋਲੇਸਟ੍ਰੋਲ ਇਜ਼ ਦੀ ਨੰਬਰ 1 ਅੱਛਾ ਕੋਲੇਸਟ੍ਰੋਲ ਵੱਧਦਾ ਤੇ ਇਹ ਜਿਹੜੀਆਂ ਆਰਟਰੀਆਂ ਸਾਡੀਆਂ ਨੇ ਉਹ ਸ਼ਰਿੰਕ ਅੰਦਰੋਂ ਮਤਲਬ ਨੈਰੋ ਹੋ ਜਾਂਦੇ ਸ਼ਰਿੰਕ ਨਹੀਂ ਹੁੰਦੇ ਨੈਰੋ ਹੋ ਜਾਂਦੇ ਬਾਹਰੋਂ ਦਾ ਵਾਲ ਉੱਡੀ ਦੀ ਉੱਡੀ ਵਾਲ ਨਹੀਂ ਤੇ ਅੰਦਰੋਂ ਜਿਹੜੀਆਂ ਨੇ ਉਹ ਡਿਪੋਜੀਸ਼ਨ ਉਹ ਜਿਵੇਂ ਮਿੱਟੀ ਸਿੱਟਣੀ ਸ਼ੁਰੂ ਕਰਦੇ ਰਾਜ ਉਹ ਜਿਹੜੀ ਆ ਉਹਨੂੰ ਸ਼ਰਿੰਕ ਕਰ ਦਿੰਦੀ ਹੈ ਤੇ ਅੰਦਰੋਂ ਜਿਹੜੀ ਹੈ ਨਾ ਉਹ ਆਰਟਰੀ ਸ਼ਰਿੰਕ ਹੋ ਜਾਂਦੀ ਹੈ ਜੀ ਔਰ ਇਸ ਫੰਕਸ਼ਨ ਨੂੰ ਬਲੱਡ ਸਪਲਾਈ ਬਹੁਤ ਜ਼ਿਆਦਾ ਜੀ ਔਰ ਬਲੱਡ ਫਲੋ ਜਿਹੜਾ ਨਾ ਉਹ ਮੈਂਟਲ ਜੀ ਜਿਹੜਾ ਔਰ ਫਿਜ਼ੀਕਲ ਹੈ ਇਹ ਦੋਵੇਂ ਕੰਬੀਨੇਸ਼ਨ ਜਦੋਂ ਹੋਣ ਫਿਰ ਬਲੱਡ ਫਲੋ ਹੁੰਦਾ ਫਿਰ ਤੁਹਾਡਾ ਉਹਦੇ ਖਾਸ ਜਿਹੜਾ ਨਾ ਉਹਦੇ ਬਲੱਡ ਸਪਲਾਈ ਵੱਧ ਜਾਂਦੀ ਜੀ ਤੇ ਜੇ ਉਹਦੀਆਂ ਆਰਟਰੀਆਂ ਸੁੱਕ ਰਹੀਆਂ ਨੂੰ ਉਹਨਾਂ ਵਿੱਚ ਫੈਟ ਡਿਪੋਜ਼ਿਟ ਹੋ ਗਈ ਹੈ ਸਾਡਾ ਬੋਡੀ ਕੋਲੇਸਟ੍ਰੋਲ ਵੱਧ ਗਿਆ ਉਹਦੀ ਵਜ੍ਹਾ ਡਾਕਟਰ ਸਾਹਿਬ ਇਹ ਦੇਖ ਲਓ ਕਿੰਨੀ ਸਿੰਪਲ ਜੀ ਤੁਸੀਂ ਐਕਸਪਲੇਨੇਸ਼ਨ ਦਿੱਤੀ ਹੈ
ਇਹ ਜਿਹੜੀ ਈਡੀ ਹੈਗੀ ਆ ਹਾਂਜੀ ਸਿਰਫ ਤੇ ਸਿਰਫ ਤੁਹਾਡੇ ਬਲੱਡ ਫਲੋ ਦੇ ਕਰਕੇ ਇਹ ਪ੍ਰਭਾਵਿਤ ਹੁੰਦੀ ਹੈ। ਜੀ ਜੇ ਤੁਹਾਡਾ ਬਲੱਡ ਸਰਕੂਲੇਸ਼ਨ ਠੀਕ ਚੱਲ ਰਿਹਾ ਹਾਂਜੀ ਤੇ ਤੁਹਾਡੀ ਬਾਡੀ ਸਾਰਾ ਫੰਕਸ਼ਨ ਠੀਕ ਕਰਦੀ ਹੈ। ਬਿਲਕੁਲ ਜੀ ਜੇ ਬਲੱਡ ਫਲੋ ਰੁਕ ਗਿਆ ਹਾਂਜੀ ਤੇ ਖਤਮ ਹੋ ਗਿਆ। ਹੁਣ ਇੱਥੇ ਮੈਂ ਵੀ ਕਹਿਣਾ ਚਾਹੂੰਗਾ, ਸੌਰੀ ਮੈਂ ਤੁਹਾਡੀ ਗੱਲ ਰੋਕੀ ਇੱਥੇ, ਉਹ ਇਹ ਕਿ ਜਦੋਂ ਪਾਰਟਨਰ ਦੋ ਐਕਟੀਵਿਟੀ 'ਚ ਰੁੱਝੇ ਆ, ਠੀਕ ਹੈ ਨਾ ਜੀ, ਜਿਹੜੀ ਸਾਨੂੰ ਕੁਦਰਤ ਨੇ ਦਿੱਤੀ ਹੈ, ਹਾਂਜੀ ਤੇ ਜੇ ਕਿਸੇ ਵਕਤ ਮੇਲ ਬੰਦਾ ਜਿਹੜਾ ਉਹ ਈਡੀ ਦਾ ਸ਼ਿਕਾਰ ਹੋ ਜਾਏ ਕਿਸੇ ਮੌਕੇ ਤੇ, ਜੀ ਕੋਈ ਮਾਨਸਿਕ ਤਣਾਅ ਹੋਇਆ ਜਾਂ ਕੋਈ ਕੰਮ ਦੇ ਉੱਤੇ ਕੋਈ ਝਗੜਾ ਹੋ ਗਿਆ, ਤੇ ਜੇ ਉਹਦਾ ਲਾਈਫ ਪਾਰਟਨਰ ਉਹਨੂੰ ਟੌਂਟ ਕਰ ਦੇ ਹਾਂਜੀ ਜਾਂ ਉਹਦਾ ਮਜ਼ਾਕ ਉਡਾਏ ਤੇ ਫਿਰ ਇਹ ਜਿਹੜੀ ਹੈ ਬਹੁਤ ਜ਼ਿਆਦਾ ਐਗਰੀਵੇਟ ਹੋ ਜਾਂਦੀ, ਦੁੱਗਣੀ ਹੋ ਦੁੱਗਣੀ ਤਾਂ ਮੇਰੇ ਖਿਆਲ 10 ਗੁਣਾ ਹੋ ਜਾਂਦੀ ਹੋਣੀ ਹੈ। ਤੇ ਇਸ ਕਰਕੇ ਪਾਰਟਨਰ ਨੂੰ ਵੀ ਸਮਝਣਾ ਚਾਹੀਦਾ ਹੈ ਵੀ ਕੋਈ ਗੱਲ ਨਹੀਂ, ਜਸਟ ਸਿਚੁਏਸ਼ਨ ਹੈ, ਤੇ ਉਹਦੀ ਜੜ ਤੱਕ ਜਾ ਕੇ ਉਹਨੂੰ ਸਮਝਣਾ ਕਿ ਭਾਈ ਮਸਲਾ ਕੀ ਹੈ। ਬਿਲਕੁਲ ਇਹਦੇ ਵਾਸਤੇ ਮੈਂ ਇਹ ਕਹਾਂਗਾ ਆਪਣੇ ਸਾਰੇ ਦੇਖਣ ਵਾਲਿਆਂ ਨੂੰ ਕਿ ਅਗਰ ਐਸੀ ਕੰਡੀਸ਼ਨ ਕਦੀ ਆ ਜਾਵੇ ਤੇ ਇਰੀਟੇਟ ਨਹੀਂ ਹੋ, ਗੁੱਸੇ 'ਚ ਨਹੀਂ ਆਉਣਾ। ਤੁਹਾਡਾ ਪਾਰਟਨਰ ਅਗਰ ਤੁਹਾਨੂੰ ਟੌਂਟ ਵੀ ਕਰ ਦਿੰਦਾ ਹੈ, ਉਹਨੂੰ ਗੁੱਸਾ ਨਹੀਂ, ਜਵਾਬੀ ਕਾਰਵਾਈ ਕੋਈ ਨਹੀਂ ਕਰਨੀ ਜੀ। ਤੁਸੀਂ ਸੋਚਣਾ ਹੈ ਕਿ ਮੈਂ ਇਹਨੂੰ ਦੂਰ ਕਿਸ ਹਾਂ ਮੈਂ ਹਾਊ ਡੂ ਆਈ ਹੈਵ ਟੂ ਕੂਲ ਡਾਊਨ। ਉਹਨਾਂ ਕੰਪਿਊਟਰਾਂ ਦੇ ਪ੍ਰੋਸੈਸਰ ਗਰਮ ਹੋ ਜਾਂਦੇ ਜੀ, ਕੰਪਿਊਟਰ ਸ਼ਟ ਡਾਊਨ ਹੋ ਜਾਂਦੇ ਆ। ਬਿਲਕੁਲ ਜੋ ਠੰਡੇ ਹੁੰਦੇ ਫਿਰ ਕੰਮ ਕਰਨਾ ਸ਼ੁਰੂ ਕਰ ਦਿੰਦੇ, ਤੇ ਜੇ ਬੰਦਾ ਵੀ ਏਦਾਂ ਠੰਡਾ ਹੋ ਜਾਏ ਥੋੜੀ ਦੇਰ ਬਾਅਦ, ਮੇਰੇ ਖਿਆਲ ਸਾਰੀ ਜਿਹੜੀ ਚੀਜ਼ ਆ ਨੋਰਮਲ ਰੂਟੀਨ 'ਚ ਆ ਜਾਂਦੀ। ਦੇਖੋ ਜੀ, ਉਹ ਅਸੀਂ ਪੰਜਾਬੀ 'ਚ ਗੱਲ ਕਰਨਾ, ਭਾਂਬੜ ਨਹੀਂ ਬਣਨਾ, ਭਾਂਬੜ ਨਹੀਂ ਬਣਨਾ, ਇੱਥੇ ਨਹੀਂ ਵੜਨਾ। ਹਾਂ ਜਿਸੇ ਇਹ ਭਾਂਬੜ ਬਣ ਗਿਆ ਫਿਰ ਤੁਹਾਡਾ ਪਾਰਟਨਰ ਬਹੁਤ ਦੂਰ ਹੋ, ਇੱਕ ਤੇ ਇਹ ਪ੍ਰੋਬਲਮ ਹੋ ਗਈ ਜੀ ਜੀ। ਦੂਸਰੀ ਗੱਲ ਹੈ ਕਿ ਤੁਸੀਂ ਅਗਰ ਰੱਬ ਨਾ ਕਰੇ ਤੁਸੀਂ ਉਹਦੇ ਕੋਈ ਫਿਜ਼ੀਕਲ ਵਾਇਲੈਂਸ ਕਰ ਦਿੱਤਾ, ਜਿਹੜਾ ਕਿ ਇੱਥੇ ਆਮ ਹੀ ਹੋ ਜਾਂਦਾ। ਜਿਹੜੀ ਡੋਮੈਸਟਿਕ ਵਾਇਲੈਂਸ ਹੈ ਮੇਰੇ ਖਿਆਲ ਇੱਕ ਵਜ੍ਹਾ ਉਹਦੀ ਆ ਵੀ ਹੈਗੀ, ਉਹਦੀ ਇਹ ਬਹੁਤ ਵੱਡੀ ਵਜ੍ਹਾ ਹੈਗੀ, ਪਰ ਗੱਲ ਹੈ ਕਿ ਗੱਲ ਨਹੀਂ ਕਰਦਾ, ਗੱਲ ਕੋਈ ਨਹੀਂ ਕਰਦਾ। ਔਰ ਦੇਖੋ ਇਹ ਗੱਲ ਡਾਕਟਰ ਨਾਲ ਵੀ ਨਹੀਂ ਕਰਦੇ, ਲੋਕ ਘਬਰਾਉਂਦੇ ਨੇ, ਟੈਬੂ ਬਣਾਇਆ ਜੀ, ਗੱਲ ਨਹੀਂ ਕਰਨੀ। ਬੜਾ ਹਾਰਡ ਟੌਪਿਕ ਹੈ ਸਰ, ਮੈਨੂੰ ਖੁਦ ਨੂੰ ਔਖਾ ਲੱਗਦਾ ਗੱਲ ਕਰਨਾ, ਪਰ ਆਪਾਂ ਇਸ ਲਈ ਕਰ ਰਹੇ ਕਿ ਸ਼ਾਇਦ ਲੋਕਾਂ ਦਾ ਭਲਾ ਹੋ ਜਾਵੇ। ਮੈਂ ਇਸ ਵਾਸਤੇ ਗੱਲ ਕਰਨਾ ਹੈ ਕਿ ਮੈਨੂੰ ਖੁਦ ਪਤਾ ਹੈ, ਮੇਰੇ ਕੋਲ ਮਰੀਜ਼ ਆਉਂਦੇ ਨੇ, ਮੈਂ ਉਹਨਾਂ ਨੂੰ ਪੁੱਛਣਾ, ਸਾਡੇ ਸਾਰੇ ਮੈਨੂੰ ਦੱਸ ਦਿੰਦੇ ਐਮਸਾਲੇ, ਮੈਂ ਕਹਿੰਦਾ ਜੀ ਇਜ਼ ਦੈਟ ਵਨ ਆਫ ਦੀ ਰੀਜ਼ਨ? ਯਕੀਨ ਨਹੀਂ ਕਰੋਗੇ ਮੋਰ ਦੈਨ 60% ਪੇਸ਼ੈਂਟ ਮੈਨੂੰ ਦੱਸਦੇ ਨੇ ਕਿ ਹਾਂਜੀ ਇਹ ਵੀ। ਤੋ ਐਂਗਜ਼ਾਇਟੀ, ਡਿਪਰੈਸ਼ਨ, ਡੋਮੈਸਟਿਕ ਵਾਇਲੈਂਸ, ਉਹਦੀ ਜਿਹੜੀ ਵਜ੍ਹਾ ਹੈਗੀ ਆ ਇੱਕ ਸਿੰਪਲ ਸੈਕਸ਼ੂਅਲ ਡਿਸਸੈਟਿਸਫੈਕਸ਼ਨ ਹੈ, ਔਰ ਉਹਨੂੰ ਅਸੀਂ ਕਹਿੰਦੇ ਹਾਂ ਜੀ ਜੀ। ਫਿਰ ਮੈਂ ਉਹਨਾਂ ਨੂੰ ਸਾਰਾ ਐਜੂਕੇਟ ਕਰਕੇ ਨਾ, ਮੈਂ ਉਹਨਾਂ ਨੂੰ ਕਹਿੰਦਾ ਭਾਜੀ ਤੁਹਾਡੀ ਸਾਰਾ ਕੁਝ ਠੀਕ ਹੋ ਜਾਏਗਾ, ਬਾਕੀ ਆਰਾਮਾਂ ਨੂੰ ਪਹਿਲੇ ਤੁਸੀਂ ਇਹਦਾ ਇੱਕ ਜੀ ਹੋਮਿਓਪੈਥੀ। ਹੁਣ ਉਹ ਕਹਿੰਦੇ ਨਹੀਂ ਅਸੀਂ ਵਿਆਗਰਾ ਹੋਈ ਕਿ ਵਿਆਗਰਾ ਲੈ ਕੇ ਤੁਸੀਂ ਜਿਹੜੇ ਨਾ ਮੈਂ ਐਲੋਪੈਥਿਕ ਦਿਖਾ ਰਹੇ ਹੋ, ਉਹ ਇਸਸੇ ਜਸਟ ਸਿੰਪਲ ਟੈਂਪਰਰੀ ਟ੍ਰੀਟਮੈਂਟ। ਇਹਦੀ ਬਾਇਓਲੋਜੀਕਲ ਰੀਜ਼ਨ ਹੈ, ਜੇਕਰ ਮੈਂ ਤਾਂ ਬਾਇਓਲੋਜਿਸਟ ਹੀ ਹਾਂ ਜੀ, ਇਹਦੀ ਬਾਇਓਲੋਜੀਕਲ ਰੀਜ਼ਨ ਕੀ ਹੈ ਕਿ ਇਹ ਬਲੱਡ ਫਲੋ ਉਦੋਂ ਵੱਧਦਾ ਹੈ ਉਹਨਾਂ ਆਰਟਰੀਆਂ ਦੇ ਵਿੱਚ ਜਦੋਂ ਤੁਹਾਡੀ ਬਾਡੀ ਜਨਰੇਟ ਕਰਦੀ ਹੈ ਨਾਈਟ੍ਰਿਕ ਆਕਸਾਈਡ ਗੈਸ ਜੀ, ਉਹ ਤੁਹਾਡੀਆਂ ਨਾਲੀਆਂ ਨੂੰ ਜਾ ਕੇ ਖੋਲ ਦਿੰਦੀ, ਜਿਹਦੇ ਖੁੱਲਦੀਆਂ ਨੇ ਛੜਿਆਂ ਨਾਲ, ਤੇ ਫਿਰ ਉਹਦੇ ਬਲੱਡ ਫਲੋ ਜਿਹੜਾ ਨਾ ਤੇਜ਼ ਹੋ ਜਾਂਦਾ, ਨਾਈਟ੍ਰਿਕ ਆਕਸਾਈਡ ਅੱਛਾ, ਤੇ ਉਹ ਜਿਸੇ ਵੱਧ ਜਾਵੇ ਤੇ ਫਿਰ ਬਿਲਕੁਲ ਹੈਲਦੀ ਹੋ। ਹੁਣ ਉਹ ਵਗੈਰਾ ਕੀ ਕਰਦੇ ਹੈ, ਟੈਂਪਰੇਰੀ ਤੌਰ ਤੇ ਉਹ ਤੁਹਾਡੀ ਬਾਡੀ ਦੇ ਵਿੱਚ ਐਸੇ ਕੈਮੀਕਲ ਰਿਐਕਸ਼ਨ ਕਰਦੀ ਹੈ ਤੁਹਾਡਾ ਨਾਈਟ੍ਰਿਕ ਆਕਸਾਈਡ ਗੈਸ ਵੱਧ ਜਾਂਦਾ ਜੀ, ਵਕਤੀ ਤੌਰ ਤੇ ਠੀਕ ਹੋ ਜਾਂਦਾ। ਲੇਕਿਨ ਉਸ ਤੋਂ ਬਾਅਦ ਤੁਸੀਂ ਹੈਬਿਚੁਅਲ ਹੋ ਜਾਏ, ਐਡਿਕਟ ਹੋ ਜਾਓਗੇ, ਤੁਸੀਂ ਵਿਆਗਰਾ ਦੇ ਬਗੈਰ ਜਿਹੜਾ ਨਾ ਸਾਡਾ ਰਿਲੇਸ਼ਨਸ਼ਿਪ ਮੇਨਟੇਨ ਨਹੀਂ ਹੋ ਸਕਦਾ। ਇੱਕ ਤੁਸੀਂ ਆਪਣੇ ਆਪ ਨੂੰ ਠੱਪਾ ਲਾ ਲਿਆ, ਤੁਸੀਂ ਆਪਣੇ ਦਿਮਾਗ 'ਚ ਐਨਗ੍ਰੇਵ ਕਰ ਦਿੱਤਾ ਕਿ ਭਾਈ ਮੈਂ ਇਨਕੰਪੀਟੈਂਟ ਹੋ ਗਿਆ, ਤੇ ਮੇਰੀ ਲਾਈਫ ਜਿਹੜੀ ਹੈ ਖਤਮ ਹੈ। ਠੀਕ ਹੈ, ਤੇ ਦੱਸਣਾ ਵੀ ਨਹੀਂ ਆਪਣੇ ਪਾਰਟਨਰ ਨੂੰ ਕਿ ਮੈਂ ਕਰਕੇ ਰਿਹਾ। ਤੇ ਕਿਉਂਕਿ ਤੁਸੀਂ ਸਬਜੈਕਟ ਦੱਸਿਆ ਸੀਗਾ, I did look up ਵਾਇਗਰਾ ਦੇ ਕੀ ਸਾਈਡ ਇਫੈਕਟ ਹੈਗੇ ਆ, ਨੌਸ਼ੀਆ ਹੈਗਾ, ਹੈਡੇਕਸ ਹੈਗੇ ਆ, ਹਾਰਟ ਪੈਲਪੀਟੇਸ਼ਨਸ ਹੈਗੀਆਂ ਨੇ, ਠੀਕ ਹੈ, 3600 ਇਹਦੇ ਨਾਲ ਅਲਾਮਤਾਂ ਹੋਰ ਜੁੜੀਆਂ ਨਾਲ। ਪਰ ਗੱਲ ਇਹ ਹੈ ਕਿ ਬੰਦਾ ਸਿਰਫ ਆਪਣੀ ਮੈਕੋ ਈਗੋ ਦਿਖਾਉਣ ਵਾਸਤੇ, ਮਾਚੋ ਕਹਿੰਦੇ, ਮਾਚੋ ਕਹਿੰਦੇ, ਮਾਚੋ ਦਿਖਾਉਣ ਵਾਸਤੇ ਉਹ ਕਿਸੇ ਨਾਲ ਗੱਲ ਨਹੀਂ ਕਰਦਾ। Sir, it is really more like mental health issue here, I guess. Physical and mental.
ਫਿਜ਼ੀਕਲ ਐਂਡ ਮੈਂਟਲ। ਪਹਿਲਾਂ ਤਾਂ ਤੁਹਾਨੂੰ ਬਰੇਵ ਹੋਣਾ ਪੈਣਾ, ਜੇ ਰਾਹ ਜਾਂਦੇ ਨਾ ਪੰਗਾ ਲੈਣ ਤੋਂ ਨਹੀਂ ਡਰਦੇ ਤਾਂ ਕਿਸੇ ਡਾਕਟਰ ਨੂੰ ਜਾ ਕੇ ਕਹਿਣ ਕਿ ਡਾਕਟਰ ਸਾਹਿਬ ਦਿਸ ਇਜ਼ ਵਾਟ ਮਾਈ ਪ੍ਰੋਬਲਮ ਇਜ਼ ਐਂਡ ਕੈਨ ਯੂ ਜਸਟ ਹੈਲਪ ਮੀ ਆਊਟ। ਮੇਰਾ ਖਿਆਲ ਹੈ ਕਿ ਡਾਕਟਰ ਵਿਲ ਟੇਕ ਇਟ ਵੈਰੀ ਸਿੰਪੈਥੈਟਿਕਲੀ ਐਂਡ ਟ੍ਰੀਟ ਯੂ। ਅੱਛਾ ਇੱਥੇ ਮੈਂ ਇੱਕ ਗੱਲ ਦੱਸਦਾ ਤੁਹਾਨੂੰ ਕਿ ਇਹਦਾ ਟ੍ਰੀਟਮੈਂਟ ਜਿਹੜਾ ਨਾ ਐਲੋਪੈਥਿਕ ਦੇ ਵਿੱਚ ਨਹੀਂ। ਅੱਛਾ ਉਹ ਟੈਂਪਰੇਰੀ। ਮੈਂ ਤੁਹਾਨੂੰ ਕਿੰਨੀ ਦਫਾ ਅੱਜ ਤੋਂ ਕਿ ਮੈਂ ਐਲੋਪੈਥਿਕ ਜੀ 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 ਮੈਨੂੰ ਪਤਾ ਜੀ, ਬਹੁਤ ਅੱਛੇ ਨੇ, ਮੈਂ ਖੁਦ ਵੀ ਲੈਂਦਾ ਜੀ ਜੀ ਜਿਸ ਮੌਕੇ ਤੇ ਲੈਣੀ ਪੈਂਦੀ ਮੈਂ ਲੈਂਦਾ, ਲੇਕਿਨ ਮੈਂ ਐਡਵਾਈਸ ਦੀ ਜੀ। ਇਹਦਾ ਹੋਮਿਓਪੈਥਿਕ ਬਹੁਤ ਕਾਮਯਾਬ ਇਲਾਜ ਕੀਤੇ ਨੇ ਮੈਂ। ਅੱਛਾ ਜੀ। ਔਰ ਉਹਦੀਆਂ ਐਸੀਆਂ ਦਵਾਈਆਂ ਨੇ। ਅੱਛਾ ਇੱਕ ਹੋਰ ਰੀਜ਼ਨ ਹਾਰਮੋਨ। ਹੁਣ ਇਸ ਹਾਲਤ ਨੂੰ ਬਣਾਉਣਾ ਤੇ ਸਾਨੂੰ ਕੁਦਰਤ ਨੇ ਇੱਕ ਐਸੀ ਦਵਾਈ ਦਿੱਤੀ, ਇੱਕ ਐਸੀ ਹਾਰਮੋਨ ਦਿੱਤੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਟੈਸਟੋਸਟੀਰੋਨ। ਜੀ ਇਹਦੇ ਪ੍ਰੋਡਿਊਸ ਕਰਨ ਵਾਸਤੇ ਸਾਡੇ ਕੋਲ ਅੱਲਾ ਨੇ ਰੱਬ ਨੇ ਸਾਨੂੰ ਦਿੱਤੇ ਨੇ ਗਲੈਂਡ ਜੀ ਹਾਰਮੋਨ ਉਹਦੇ ਬਣਦੇ ਨੇ। ਔਰ ਉਹਦੀ ਕਮੀ ਜਿਹੜੀ ਹੈ ਨਾ ਆਫਟਰ ਦੀ ਏਜ ਆਫ 40 ਇਜ਼ ਬਟ ਜੀ ਹੋ ਜਾਂਦੀ ਜੀ। ਆਪਣੀ ਡਾਇਟ ਰੱਖੋ ਸਹੀ, ਐਕਸਰਸਾਈਜ਼ ਕਰਦੇ ਰਹੋ ਤੇ 50-60 ਸਾਲ ਤੱਕ ਹੀ ਉਹ ਮੇਨਟੇਨ ਰਹਿੰਦੀ ਹੈ। ਜੀ ਲੇਕਿਨ ਉਹਦੇ ਬਾਅਦ ਜਿਹੜਾ ਨਾ ਨੈਚੁਰਲੀ ਉਹਦੀ ਕਮੀ ਹੋ ਜਾਂਦੀ। ਇਹ ਹੋਮਿਓਪੈਥਿਕ ਦਵਾਈਆਂ ਜਿਹੜੀਆਂ ਨੇ ਨਾ ਇਹ ਹਾਰਮੋਨ ਤੇ ਅੱਛਾ ਉਸ ਹਾਰਮੋਨ ਦੇ ਲੈਵਲ ਨੂੰ ਅਪ ਕਰਦੀਆਂ ਨੇ ਜੀ ਉਹਦੀ ਵਜ੍ਹਾ ਨਾਲ ਫਿਰ ਉਹ ਨਾਈਟ੍ਰਿਕ ਗੈਸ ਜਿਹੜੀ ਹੈ ਨਾ ਉਹ ਪ੍ਰੋਡਿਊਸ ਹੁੰਦੀ ਹੈ ਜੀ। ਉਹਦੀ ਵਜ੍ਹਾ ਨਾਲ ਫਿਰ ਇਹ ਜਿਹੜਾ ਪ੍ਰੋਬਲਮ ਹੈ ਇਹ ਖਤਮ। ਅਗਰ ਤੁਸੀਂ ਕੁਝ ਸਰਟਨ ਪੀਰੀਅਡ ਆਫ ਟਾਈਮ ਵਾਸਤੇ ਉਹ ਦਵਾਈਆਂ ਇਸਤੇਮਾਲ ਕਰੋ ਇਹ ਹਮੇਸ਼ਾ से। लेकिन देखो ना जी रब ने कुदरत ने सानू बहुत सारिया साइंस जी जी जिन्हें के बाय द एज ग्रोइंग एज जी आस्ता आस्ता कट मेमोरी इस बात हो ये वो नशूर ना जी फिर ਉਹਦੇ ਨਾਲ ਬਾਕੀ ਹਿੱਸੇ ਤੁਹਾਨੂੰ ਘੱਟ। ਹੁਣ ਇਹਦਾ ਇੱਕ ਹੋਰ ਰੀਜ਼ਨ ਜਿਹੜਾ ਤੁਸੀਂ ਦੱਸਿਆ ਐਂਜ਼ਾਈਟੀ ਡਿਪਰੈਸ਼ਨ ਸਟ੍ਰੈਸ ਇੱਕ ਬਹੁਤ ਵੱਡਾ ਰੀਜ਼ਨ ਜਿਹੜਾ ਹੈ ਨਾ ਡਾਇਬੀਟੀਜ਼ ਔਰ ਕੋਲੇਸਟ੍ਰੋਲ। ਜੀ अगर किसी को ये दोवें गल्लां हैं डायबिटीज कोलेस्ट्रॉल एंड ब्लड प्रेशर जी इन्हां लोगों ਨੂੰ ਕੀ ਹੋਣ ਦਾ ਖਤਰਾ ਜਿਹੜਾ ਨਾ ਉਹ ਬਹੁਤ। ਕੋਲੇਸਟ੍ਰੋਲ ਤੇ ਸਾਊਥ ਏਸ਼ੀਅਨ ਦੇ ਵਿੱਚ ਤਾਂ ਰੱਬ ਨੇ ਵੈਸੇ ਹੀ ਖੁੱਲਾ ਦਿੱਤਾ, ਬਹੁਤ ਖੁੱਲਾ ਦਿੱਤਾ ਹੈ। ਹਾਂਜੀ ਅਸੀਂ ਦੇਸੀ ਘਿਓ ਖਾਂਦੇ ਹਾਂ ਤਾਂ ਦੇਸੀ ਘਿਓ, ਪਰੌਂਠੇ ਤੇ ਰੋਗਨੀ ਕੀ ਕਹਿੰਦੇ ਰੋਗਨ ਜੋਸ਼, ਰੋਗਨੀ ਨਾਨ, ਰੋਗਨ ਜੋਸ਼, ਚਿਕਨ ਤੇ ਬੱਕਰਾ ਤੇ ਬੋਟੀਆਂ ਤੇ ਲਾਲ ਮੀਟ। ਹਾਂਜੀ ਖਾਣ ਨੂੰ ਬੜਾ ਚੰਗਾ ਲੱਗਦਾ ਲੇਕਿਨ ਜੈਸੇ ਜਾ ਕੇ ਆਪਣੀ ਸਿਹਤ ਖਰਾਬ ਹੁੰਦੀ ਉਦੋਂ ਬੰਦਾ ਕਹਿੰਦਾ ਕੋਹਲੀ ਨਾਲ ਕੀ ਫਰਕ ਪੈਣਾ। ਲੇਕਿਨ ਇਹਨਾਂ ਸਾਰੀਆਂ ਗੱਲਾਂ ਤੋਂ ਇhtiyat ਕਰੋ ਜੀ। ਔਰ ਅਗਰ ਇਹੋ ਜਿਹੀ ਕੋਈ ਪ੍ਰੋਬਲਮ ਹੋ ਜਾਵੇ ਜੀ ਅੱਲਾ ਨਾ ਕਰੇ ਹੋਵੇ ਰੱਬ ਨਾ ਕਰੇਗਾ ਤਾਂ ਹੋਵੇ ਲੇਕਿਨ ਤੁਸੀਂ ਰੱਬ ਕਰੋ ਮੇਰੇ ਨਾਲ ਤੇ ਤੁਹਾਨੂੰ ਇਲਾਜ ਦਿੱਤਾ ਜਾਏਗਾ। लेकिन एक शर्त ऐसे बना सकते ये जल्दी ठीक नहीं हो जी इन्हों थोड़ा टाइम लगेगा इन्ना नहीं कि साल लग जाए कम अज कम 3 महीने का ट्रीटमेंट जो ऐसा होमे रिकमेंड नहीं। अच्छा अगर तुम कोई रबता करोगे मेरे नाल मेरा फोन नंबर है 437 जी 2251974 जी। आई एम ए सर्टिफाइड होम्योपैथ जी ओंटारियो। ये ਤੁਹਾਨੂੰ अच्छा ट्रीटमेंट मिलेगा, अच्छी गाइडेंस मिलेगी जी। फिर ਤੁਹਾਨੂੰ ਮੈਂਟਲੀ ਜਿਹੜਾ ਨਾ ਬਿਲਕੁਲ ਸਹੀ ਗੱਲ ਹੈ ਜੀ। ਤੇ ਇਹਨਾਂ ਨੂੰ ਤੁਸੀਂ ਕਾਲ ਕਰੇ ਤਾਂ ਫੋਨ ਨੰਬਰ ਤੁਹਾਡੇ ਸਾਹਮਣੇ ਲਾ ਦਿੱਤਾ ਜੀ। ਤੋ ਡਾਕਟਰ ਜਮਸ਼ੇਦ ਗੁਲ PhD ਇਨ ਬਾਇਓਲੋਜੀ। ਸਰ ਜੀ ਬਹੁਤ ਵੱਡੀ ਪਦਵੀ ਹੈ ਤੁਹਾਡੇ ਹੱਥ ਦੇ ਵਿੱਚ, ਬੜਾ ਵੱਡਾ ਗੁਣ ਆ ਤੇ ਤੁਸੀਂ ਦੇਖ ਲਓ ਕੀ ਲੋਕਾਂ ਦਾ ਭਲਾ ਕਰਨ ਲੱਗੇ। ਤੇ 437 225 1974 ਸੌਖਾ ਜਿਹਾ ਕੰਮ ਹੈ, ਇਹਨੂੰ ਯਾਦ ਰੱਖੋ ਤੇ ਡਾਕਟਰ ਸਾਹਿਬ ਨੂੰ ਕਾਲ ਕਰੋ। ਡਾਕਟਰ ਸਾਹਿਬ ਅਸੀਂ ਕਦੋਂ ਆਈਏ ਤੇ ਸਾਡੀ ਟ੍ਰੀਟਮੈਂਟ ਦੱਸੋ। ਡਾਕਟਰ ਸਾਹਿਬ ਖੁਰਾਕ ਦਾ ਇਹਦੇ ਤੇ ਕੀ ਅਸਰ ਆ? ਜੀ ਖੁਰਾਕ ਦਾ ਇਹਦੇ ਤੇ ਇਹ ਅਸਰ ਹੈ ਕਿ ਜਿਹੜੀ ਤੁਸੀਂ ਖੁਰਾਕ ਹੈ ਨਾ ਆਪਣੀ ਖੁਰਾਕ ਚੋਂ ਦੇਖੋਗੇ ਤੁਸੀਂ ਫੈਟ ਕਿੰਨੀ ਖਾ ਰਹੇ, ਆਇਲ ਕਿੰਨਾ ਖਾ ਰਹੇ ਔਰ ਕਿੰਨਾ ਦੇਸੀ ਘਿਓ ਖਾ ਰਹੇ ਪੰਜਾਬੀ ਵਾਸਤੇ ਖਾ ਜੀ ਉਹਨੂੰ ਘਟਾਓ। अच्छा प्रोटीन ਜਿਹੜੀ ਹੈ ਠੀਕ ਹੈ, प्रोटीन नहीं कुछ कहते लेकिन ऑयली चीज़ां फ्राई चीज़ां फैटी चीज़ां ਜਿਹੜੀਆਂ ਨੇ ਇਸ ਚੀਜ਼ ਨੂੰ ਬਤਾ जी ਕਿਉਂਕਿ ਜੇ ਤੁਹਾਡਾ ਕੋਲੇਸਟ੍ਰੋਲ ਵੱਧ ਗਿਆ ਉਹਦੇ ਵਾਸਤੇ ਇਹ ਹੈ ਕਿ ऑयली चीज़ पर स्वाद नहीं फिर आना। ਹੁਣ ਜਾਂ ਸਵਾਲ ਨਾ ਜਾਂ ਲੈ ਲਓ
ਦੋ ਜਿਹੜੀ ਇੱਕੋ ਗੱਲ ਹੈ ਨਾ ਵੇ। ਅਸੀਂ ਪੰਜਾਬੀ ਜਿਹੜੇ ਨਾ ਸੌਰੀ ਅਸੀਂ ਪੰਜਾਬੀ ਸਵਾਦੀ ਜ਼ਿਆਦਾ ਇਹ ਤੁਹਾਨੂੰ ਨਹੀਂ ਕਰਦੇ। ਬਿਲਕੁਲ ਜੀ, ਡਾਕਟਰ ਸਾਹਿਬ ਨੂੰ ਜ਼ਰੂਰ ਕਾਲ ਕਰਿਓ। ਡਾਕਟਰ ਸਾਹਿਬ 437 37 225 437 225 1974 ਪਿਛਲੇ ਤਾਂ ਮੈਨੂੰ ਯਾਦ ਹੋ ਗਏ ਆ। ਸੋ ਇਹਨਾਂ ਨੂੰ ਕਾਲ ਕਰਿਓ। 1974 ਸਾਲ ਪਤਾ ਨਹੀਂ ਕਿੱਦਾਂ ਯਾਦ ਰਹੇਗਾ ਸਾਨੂੰ, ਪਰ 437 225 225 1974 ਤੇ ਕਾਲ ਕਰਕੇ ਇਹਨਾਂ ਨੂੰ ਪੁੱਛੋ ਜੀ ਡਾਕਟਰ ਸਾਹਿਬ ਵੀ ਮੇਰੀ ਜਿਹੜੀ ਲਾਈਫ ਆ ਥੋੜੀ ਜਿਹੀ ਸੌਖੀ ਕਰ ਦਿਓ, ਯਕੀਨ ਮੰਨਿਓ ਸਾਰੀ ਇਨਫੋਰਮੇਸ਼ਨ ਕੌਨਫੀਡੈਂਸ਼ੀਅਲ। ਤੁਸੀਂ ਅਖਬਾਰ ਤਾਂ ਨਹੀਂ ਛਾਪ ਦਿੰਦੇ ਕਿ ਵੀ ਬੰਦਾ ਮੇਰੇ ਕੋਲ ਨਹੀਂ, ਇਹ ਤਾਂ ਹਾਂ, ਇਹ ਤਾਂ ਤੁਸੀਂ ਜ਼ੁਕਾਮ ਦੀ ਦਵਾਈ ਲੈਣ ਚਲੇ ਗਏ ਨਾ ਇਹਨਾਂ ਕੋਲ, ਉਹ ਵੀ ਕੌਨਫੀਡੈਂਸ਼ੀਅਲ ਆ। ਸੋ ਬੇਫਿਕਰ ਹੋ ਕੇ ਡਾਕਟਰ ਸਾਹਿਬ ਨੂੰ ਕਾਲ ਕਰੋ 416 235 19 ਸੌਰੀ 437 235 1974 225 437 225 1974। ਮੈਂ ਇੱਥੇ ਲਿਖ ਲੈਣਾ ਜੀ 437 225 1974। ਡਾਕਟਰ ਗੁਲ ਨਾਲ ਗੱਲ ਕਰਿਓ। ਡਾਕਟਰ ਸਾਹਿਬ ਇਹਦੇ ਸਿੰਪਟਮਸ ਕੀ ਹੋ ਸਕਦੇ ਜਿਹੜੇ ਮੇਜਰ ਲੋਕੀ ਥੋੜੇ ਕੇਅਰਫੁਲ ਰਹਿਣ? ਇਨੀਸ਼ੀਅਲ ਕਿੱਥੋਂ ਸਟਾਰਟ ਹੁੰਦਾ ਹੈ? ਜਿਹੜਾ ਨਾ ਇਹਦਾ ਹੁੰਦਾ ਸਾਰ ਐਸਾ ਹੈ ਕਿ ਬਾਜ਼ ਵਕਤ ਥੱਕਿਆ ਰਹਿਣਾ, और जाहिर है फिर ये तो डिपेंड करता है। अगर तुहाडा दिल करे ये बेडरूम लाइफ है, अगर तुसीं चाहते हो अपने पर्सन को तुहाडा दिल कर भी रहा लेकिन तुहानू कोई स्टिमुलेशन नहीं हो रही जी, दैट मीन के योर टेस्टोस्टेरोन लेवल इज लो जी। ਜਾਂ ਤੁਹਾਨੂੰ ਥਕਾਵਟ ਹੋਈ ਹੈ ਕਿਉਂਕਿ ਲੋਕੀ 5-5 ਦਿਨ ਦੇ ਟੂਰ ਤੇ ਜਾਂਦੇ ਆ, ਵਿਚਾਰੇ ਥੱਕੇ ਟੁੱਟੇ ਘਰ ਆਉਂਦੇ ਆ, ਇਟ ਰੀਅਲੀ ਬਿਕਮਸ ਵੈਰੀ ਟਾਇਰਿੰਗ। ਮੇਰੇ ਖਿਆਲ ਦੋਨਾਂ ਬੰਦਿਆਂ ਨੂੰ ਸਮਝਣਾ ਚਾਹੀਦਾ, ਇੱਕ ਦੂਜੇ ਇਹ ਕਿਸੇ ਨਾਲ ਵੀ ਹੋ ਸਕਦਾ, ਕਿਸੇ ਨਾਲ ਠੀਕ ਹੈ ਨਾ ਜੀ। ਤੁਹਾਡਾ ਫੀਮੇਲ ਪਾਰਟਨਰ ਵੀ ਕਈ ਵਾਰੀ ਢਿੱਲਾ ਪੈ ਜਾਂਦਾ, ਮੇਲ ਪਾਰਟਨਰ ਢਿੱਲਾ ਪੈ ਜਾਂਦਾ, ਇਟਸ ਅ ਪਾਰਟ ਆਫ ਦਾ ਗੇਮ। ਜਿਵੇਂ ਅਸੀਂ ਥੱਕ ਕੇ ਰੋਟੀ ਨਹੀਂ ਸਾਡਾ ਦਿਲ ਕਰਦਾ ਬਣਾਉਣ, ਸਰੀਰ ਦੇ ਬੈਂਡ ਵੱਜਿਆ ਹੁੰਦਾ, ਠੀਕ ਹੈ। ਇਹਦੇ ਤੇ ਕੋਈ ਅੰਕੜੇ ਹੈਗੇ ਆ ਕਿ ਇਹ ਕਿੰਨੇ % ਮੈਰਿਜ ਨੂੰ ਬ੍ਰੇਕ ਕਰਨ ਚ ਰਿਸਪੋਂਸੀਬਲ ਹੈ? ਇਹ परसेंटेज वाइज मैं तो दस नहीं सकता, लेकिन अगर अंदाजा 10 ਨੂੰ ਆਪਾਂ ਗੱਲ ਕਰੀਏ 10 ਪਰਿਵਾਰਾਂ ਚੋਂ ਕਿ 2 ਕੋ ਪਰਿਵਾਰ 50%। ਅੱਛਾ ਹਾਂਜੀ, ਇਹ ਬਹੁਤ ਜ਼ਿਆਦਾ ਤਾਂ ਬੜੀ ਜ਼ਿਆਦਾ ਤਾਦਾਦ, ਬਹੁਤ ਜ਼ਿਆਦਾ ਤਾਦਾਦ ਹੋ ਸਕਦਾ। ਮੈਂ ਐਗਜ਼ੈਜਰੇਟ ਕਰ ਰਿਹਾ ਹਾਂ ਜੀ, ਲੇਕਿਨ ਇਸ ਚੀਜ਼ ਨੂੰ ਅੱਜ ਕੱਲ੍ਹ ਦੇ ਮਾਡਰਨ ਦੌਰ ਦੇ ਵਿੱਚ ਬਹੁਤ ਜ਼ਿਆਦਾ ਕੰਸੀਡਰ ਕੀਤਾ ਜਾਂਦਾ। ਡਾਕਟਰ ਸਾਹਿਬ ਪਹਿਲਾਂ ਇਹ ਗੱਲਾਂ ਹੁੰਦੀਆਂ ਨਹੀਂ ਸੀਗੀਆਂ ਤੇ ਇਸ ਕਰਕੇ ਕਿਸੇ ਨੂੰ ਪਤਾ ਨਹੀਂ ਚੱਲਦਾ ਕਿ ਘਰ ਚੱਲ ਕੀ ਰਿਹਾ। ਤੇ ਹੁਣ ਬੰਦੇ ਦੀ ਤਾਂ ਆਪਣੀ ਕਮਜ਼ੋਰੀ ਆ, ਉਹਦੇ ਵਜ੍ਹਾ ਕਰਕੇ ਜਿਹੜਾ ਗੁੱਸਾ ਨਿਕਲਿਆ ਉਹ ਨਿਕਲਿਆ ਜਨਾਨੀ ਤੇ। ਹਲੇ ਕਮਜ਼ੋਰੀ ਵੀ ਨਹੀਂ ਗੀ, ਕਿਉਰੇਬਲ ਆ, ਪਰ ਪਤਾ ਨਹੀਂ, ਠੀਕ ਹੈ। ਗੁੱਸਾ ਨਿਕਲਿਆ ਘਰ ਵਾਲੇ ਤੇ, ਬੱਚੇ ਨਿੱਕੇ ਨਿੱਕੇ ਦੇਖਦੇ ਆ, ਉਹ ਵੀ ਵਿਚਾਰੇ ਸਹਿਮ ਜਾਂਦੇ ਆ, ਉਹਨਾਂ ਦਾ ਸਾਰਾ ਅਗਲਾ ਫਿਊਚਰ ਡੈਮੇਜ ਇੱਥੇ ਹੋ ਗਿਆ ਕਿ ਡੈਡੀ ਕੁੱਟਦਾ। ਉਹਨੂੰ ਦੇਖ ਕੇ ਕਈ ਬੱਚੇ ਫਿਊਚਰ 'ਚ ਕਹਿੰਦੇ ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ। ਇਹ ਬਹੁਤ ਕਾਮਨ, ਠੀਕ ਹੈ। ਬਿਲਕੁਲ ਬਿਲਕੁਲ ਨਹੀਂ ਯਾਰ, ਇਹ ਤਾਂ ਐਬਿਊਜ਼ ਬੜਾ, ਇਹ ਤਾਂ ਮਤਲਬ ਮੰਮੀ ਸਾਡੀ ਤਾਂ ਅੰਦਰ ਬਾਹਰ ਨਹੀਂ ਜਾ ਸਕਦੀ। ਮਤਲਬ ਇਹ ਚਲੋ ਫੀਮੇਲ ਦੀ ਨਾਲ ਗੱਲ ਨਹੀਂ ਕਰਦਾ, ਇਹ ਫੀਮੇਲ ਮੇਲਸ ਨੂੰ ਵੀ ਬੜਾ ਪਰੇਸ਼ਾਨ ਕਰਦੀ ਹੈ ਕਿਉਂਕਿ ਇਟਸ ਬੋਥ ਵੇਜ਼। ਇਹ ਅੱਜ ਕੱਲ੍ਹ ਦੇ ਦੌਰ ਵਿੱਚ ਜ਼ਿਆਦਾ ਹੋ ਗਿਆ ਜੀ। ਇਹ ਖਵਾਤੀਨ ਜਿਹੜੀਆਂ ਨੇ ਇਸ ਚੀਜ਼ ਨੂੰ ਬੜਾ ਸੀਰੀਅਸ ਲੈਂਦੇ ਨੇ, ਉਹ ਕਹਿੰਦੇ ਨਿਕਲ ਜਾ ਕਰੋ। ਇਕੁਅਲ ਰਾਈਟਸ ਹੈ ਨਾ ਜੀ ਆਪਣੇ ਕੋਲ, ਤੇ ਦੋਨੇ ਪਾਸੇ ਹੋ ਸਕਦਾ। ਤੇ ਬੱਚੇ ਜਿਹੜੇ ਆ ਉਹ ਜਿਹੜੇ ਅੱਡ ਪਰੇਸ਼ਾਨ ਹੋ ਜਾਂਦੇ ਆ, ਜੇ ਮੰਮੀ ਡੈਡੀ ਇੱਦਾਂ ਕਰਦੇ ਆ ਤੇ ਵੀ ਸਾਡਾ ਕੀ ਜਾਊਗਾ। ਮੇਰੇ ਖਿਆਲ ਇਹੀ ਵਜ੍ਹਾ ਹੈ ਕਿ ਅੱਜ ਕੱਲ੍ਹ ਜਿਹੜੇ ਆ 1% ਫੈਮਲੀਜ਼ ਵਧੀ ਜਾ ਰਹੀਆਂ। ਬਿਲਕੁਲ, ਕੁੱਤੇ ਲੈ ਲੈਣਗੇ, ਪਸ਼ੂ ਪਾਲ ਲੈਣਗੇ, ਪਰ ਮੈਰਿਜ ਵੱਲ ਜਿਹੜਾ ਉਹ ਧਿਆਨ ਨਹੀਂ ਹੈਗਾ ਕਿਉਂਕਿ ਲੱਗਦਾ ਕਿ ਯਾਰ ਕਿਧਰੇ ਮੇਰੀ ਫਰੀडम ਨਾ ਕੱਟ ਜੇ। ਡਾਕਟਰ ਸਾਹਿਬ ਛੋਟੀ ਜਿਹੀ ਬ੍ਰੇਕ ਲਵਾਂਗੇ, ਫਿਰ ਮੁੜ ਕੇ ਵਾਪਸ ਆਉਂਦੇ ਆ, ਫਿਰ ਗੱਲਬਾਤ ਕਰਦੇ ਆ ਤੁਹਾਡੇ ਨਾਲ ਅੱਗੇ ਜਾ ਕੇ। Are you thinking of selling your home? You are covered. From my experience of 14 plus years in the real estate industry, this is what I have come to know. There are 3 major concerns that any home seller
would want their realtor to answer? Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. From a vast experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894 or reach me out at 639-998-1992. Are you thinking of a career change or adding another one to your portfolio? Well, you are thinking right. Call Sarabjit Luddad at 416-879-3039 from Beyond Care Insurance Solutions. She also deals in life, long-term travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. ਅਵੰਚਿਆ ਬੜਾ ਖੁਸ਼ ਤੁਰਿਆ ਹੋਣਾ ਕਿ ਲਾਟਰੀ ਲੂਟਰੀ ਲੱਗ ਗਈ ਤੇਰੀ। ਕਾਸ਼ ਇਦਾਂ ਹੀ ਹੁੰਦਾ, ਲਾਟਰੀ ਲੱਗਦੀ। ਵੈਸੇ ਗੱਲ ਤੇ ਲਾਟਰੀ ਵਰਗੀ ਹੈ। ਮੈਂ ਆਪਣੀ ਲਾਈਫ ਦਾ ਬੀਮਾ ਕਰਵਾ ਕੇ ਆਇਆ ਤੇ ਜੇ ਮੈਨੂੰ ਕੁਝ ਹੋ ਗਿਆ ਤੇ ਮੇਰੇ ਪਰਿਵਾਰ ਨੂੰ ਮੇਰੇ ਮਗਰੋਂ ਕੋਈ $1 ਮਿਲੀਅਨ ਮਿਲ ਜਾਊਗਾ। ਉਹ ਅੱਛਾ, ਇਹ ਕਿੱਦਾਂ? ਉਹ ਜੇ ਤੈਨੂੰ ਜਾਣਕਾਰੀ ਚਾਹੀਦੀ ਹੈ ਤਾਂ ਕਮਲਜੀਤ ਬੋਲਾ ਨੂੰ ਸੰਪਰਕ ਕਰ। ਉਹਨਾਂ ਦਾ ਫੋਨ ਨੰਬਰ 647-772-1481। ਹੁਣੇ ਹੀ ਕਰ ਲੈ ਫੋਨ, ਬੈਠੇ ਨੇ, ਨਹੀਂ ਤਾਂ ਮੈਸੇਜ ਜ਼ਰੂਰ ਛੱਡ ਦੇਈਂ। ਉਹ ਬੱਲੇ ਉਹ ਤੇਰੇ। ਅਸੀਂ ਗੱਲ ਕਰ ਰਹੇ ਹਾਂ ਡਾਕਟਰ ਗੋਲ ਨਾਲ, ਜਿਹੜੇ ਕਿ ਸਰਟੀਫਾਈਡ ਹੋਮਿਓਪੈਥ ਨੇ ਜੀ, ਮਾਈਕਰੋਬਾਇਓਲੋਜਿਸਟ ਨੇ, PhD ਇਹਨਾਂ ਨੇ ਕੀਤੀ ਹੋਈ ਹੈ ਤੇ ਕੋਰਸਿਸ ਕਰਕੇ ਇਹਨਾਂ ਨੇ ਇੱਥੋਂ ਦੀ ਇਹ ਜਿਹੜੀ ਸਰਟੀਫਿਕੇਸ਼ਨ ਲਿੱਤੀ ਹੈ, ਵਿਚ ਮੀਨਸ ਏ ਲਾਟ। ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਕੋਈ ਵੀ ਗਲਤ ਸਲਾਹ ਇਹ ਦੇ ਹੀ ਨਹੀਂ ਸਕਦੇ, ਚਾਹ ਕੇ ਵੀ ਨਹੀਂ ਦੇ ਸਕਦੇ, ਕਿਉਂਕਿ ਇਹ ਅਕਾਊਂਟੇਬਲ ਹੈਗੇ ਆ। ਲਓ ਆਪਾਂ ਇਹਨਾਂ 2 ਮਿੰਟ ਹੋਰ ਲਾਈਏ, ਇਹਨਾਂ ਦੀ ਪੂਰੀ ਗੱਲਬਾਤ ਸੁਣੀਏ, ਫਿਰ ਅਸੀਂ ਉਸ ਤੋਂ ਬਾਅਦ ਤੁਹਾਡੇ ਨਾਲ ਟਰੱਕ ਪ੍ਰੋਸੈਸ਼ਨ ਜਿਹੜਾ ਹੋਇਆ ਉਹਦੇ ਬਾਰੇ ਅਸੀਂ ਗੱਲ ਕਰਨੇ ਜਾਵਾਂ। ਟਰੱਕਿੰਗ ਪ੍ਰੋਸੈਸ਼ਨ ਜਿਹੜੇ ਵਰਕਰ ਹੈਗੇ ਉਹਨਾਂ ਨੇ ਕੀ ਕੁਛ ਕੀਤਾ ਉਹ ਤੁਹਾਨੂੰ ਨਾਲ ਸਾਂਝਾ ਕਰਾਂਗੇ, ਉਹ ਵੀ ਦੇਖਣ ਵਾਲੀ ਗੱਲ ਹੈ। ਡਾਕਟਰ ਸਾਹਿਬ, ਫਿਰ ਆਪਣਾ ਕਨਕਲੂਜਨ ਦੇ ਵਿੱਚ ਆਪਾਂ ਕੀ ਇਹਦਾ ਨੂੰ ਕਰ ਸਕਦੇ ਹਾਂ, ਕੀ ਤੁਸੀਂ ਕਹਿਣਾ ਚਾਹੋਗੇ? ਅਸੀਂ ਜੀ ਸਾਰੀ ਅੱਜ ਦੀ ਗੁਫ਼ਤਗੂ ਜਿਹੜੀ ਹੋਈ ਹੈ ਨਾ ਜੀ, ਉਹ ਇਹ ਬਣਾ ਸਕਦੇ ਹਾਂ ਕਿ ਇਹ ਐਸਾ ਮਸਲਾ ਜਿਹੜਾ ਕਿ ਕੇਅਰ। ਬਿਲਕੁਲ, ਇਹ ਚੰਗੀ ਖਬਰ ਹੈ, ਇਹ ਬਹੁਤ ਜੀ। ਔਰ ਕੋਈ ਬੰਦਾ ਜਿਹੜਾ ਨਾ ਇਹ ਸਮਝ ਕੇ ਆਪਣੇ ਆਪ ਨੂੰ ਡਿਪਰੈਸ਼ਨ ਨਾ ਕਰੇ, ਕਿਉਂकि ये एज 20 है कि एज 70 जी, इसका इलाज है। होम्योपैथिक परमानेंट है, एलोपैथिक टेम्परेरी है जी। उसके साइड इफेक्ट बहुत ज़्यादा ने। होम्योपैथिक के कोई साइड इस गारंटेड होम्योपैथिक दवाई तुम लोगे
ਤੁਹਾਡਾ ਈਟੀ ਠੀਕ ਹੋ ਜਾਏਗਾ, ਲੇਕਿਨ ਕਮ ਸੇ ਕਮ ਤੁਹਾਨੂੰ 3 ਮਹੀਨੇ ਦਾ ਕੋਰਸ ਹੋਏਗਾ ਜੀ ਤੇ ਫਿਰ ਤੁਸੀਂ ਸਮਝੋਗੇ ਕਿ ਮੈਂ ਆਈ ਮਚ ਬੈਟਰ। ਦੇਖੋ ਜੀ, ਅਗਰ 80% ਵੀ ਤੁਹਾਨੂੰ ਫਾਇਦਾ ਹੋ ਜਾਏ ਜੀ, ਵਿਦਆਊਟ ਐਨੀ ਹਾਰਮ ਟੂ ਯੂਰ ਬੋਡੀ, ਹੋਰ ਕੀ ਚਾਹੀਦਾ। ਦੇਖੋ ਜੀ, ਗੱਲ ਇਹ ਹੈ ਕਿ ਇਹ ਜਾਦੂ ਤੇ ਹੈ ਨਹੀਂਗਾ, ਇੱਕ ਕੋਰਸ ਆ। ਤੁਸੀਂ ਕੋਰਸ ਦੀ ਗੱਲ ਕੀਤੀ ਆ, ਐਂਡ ਕੋਰਸ ਜਿਹੜੇ ਹੈਗੇ ਆ ਉਹ ਸ਼ਿੱਦਤ ਨਾਲ ਲੈਣੇ ਚਾਹੀਦੇ ਜੀ ਬਿਲਕੁਲ। ਠੀਕ ਹੈ ਨਾ। ਇਹ ਨਹੀਂਗਾ ਕਿ ਚੱਲ ਮੈਂ ਅੱਜ ਦਵਾਈ ਖਾ ਲਈ, ਹਫਤਾ ਮਿਸ ਕਰ ਗਏ, ਉਹ ਤੁਹਾਡਾ ਜਿਹੜਾ ਸਾਈਕਲ ਆ ਉਹ ਰੀਸੈਟ ਹੋ ਜਾਂਦਾ। ਦੇਖੋ ਵੀ ਜੀ, 24 ਕੇ 48 ਆਵਰ ਤੋਂ ਬਾਅਦ ਹਾਂਜੀ ਤੁਹਾਡਾ ਸਾਈਕਲ ਰੀਸੈਟ ਹੋ ਜਾਂਦਾ, ਫਿਰ ਤੁਹਾਨੂੰ 90 ਦਿਨ ਫਿਰ ਚੱਲਣਾ ਪੈਣਾ। ਹਾਂਜੀ। ਦੇਖੋ ਇਹਦੇ 'ਚ ਮੈਂ ਦੱਸ ਦੇਵਾਂ ਕਿ ਹੋਮਿਓਪੈਥਿਕ ਦਵਾਈ ਦਾ ਆਮ ਲੋਕਾਂ ਦੇ ਕੰਸੈਪਟ ਹੈ ਏਜ ਬੜੀ ਛੋਟ ਹਰ ਦਫਾ ਜਾ ਤੇ ਕੀ ਫਰਕ ਪੈਂਦਾ ਜੀ? ਨਹੀਂ ਦੱਸਣਾ ਚਾਹੀਦਾ ਨਾ ਲੋਕਾਂ ਨੂੰ ਜੀ, ਕਿ ਜੀ ਇਹ ਤਾਂ ਈਜੀ ਹੈ, ਇਹਨੇ ਕਿੱਥੇ ਠੀਕ ਹੋਣਾ। ਕੁੜਤ ਤਾਂ ਚੱਲ ਤਾਂ ਰਹੀ ਹੈ ਨਾ ਜੀ, ਹਾਂਜੀ ਭਾਵੇਂ ਸਲੋ ਚੱਲ ਰਹੀ ਹੈ। ਹਾਂ, ਲੇਕਿਨ ਉਹ ਨਹੀਂ ਚੱਲਦੀ। ਇਹਦੇ 'ਚ ਸਾਡੇ ਕੋਲ ਨੇ ਪੋਟੈਂਸੀਆਂ, ਅਸੀਂ ਪੇਸ਼ੈਂਟ ਦੀ ਕੰਡੀਸ਼ਨ ਦੇ ਹਿਸਾਬ ਨਾਲ ਪੋਟੈਂਸੀ ਸਿਲੈਕਟ ਕਰਨੇ ਆ, ਫਿਰ ਉਸ ਪੋਟੈਂਸੀ ਨੂੰ ਜਿਹੜਾ ਅਸੀਂ ਦਿੰਦੇ ਹਾਂ ਉਹਦਾ ਰਿਜ਼ਲਟ ਵਿਦਿਨ 72 ਆਵਰਸ ਆ। ਮਤਲਬ ਇਹ ਹੈ ਕਿ ਤੁਸੀਂ ਇਹਨੂੰ ਜੇ ਚਾਹੋ ਤਾਂ ਇਹਨੂੰ ਕੱਛੂਆ ਦੀ ਚਾਲ ਵੀ ਚਲਾ ਸਕਦੇ ਹੋ ਹਾਂਜੀ ਤੇ ਤੁਸੀਂ ਇਹਨੂੰ ਰੌਕਟ ਵੀ ਬਣਾ ਸਕਦੇ ਹੋ, ਠੀਕ ਹੈ ਨਾ ਜੀ। ਇਹ ਡਿਪੈਂਡ ਕਰਦਾ ਕਿ ਬੰਦੇ ਦੀ ਸਿਚੁਏਸ਼ਨ ਕਿੱਡੀ ਕੁ ਸੀਰੀਅਸ ਹੈਗੀ ਹੈ। देखो अगर बंदे की सिचुएशन जो है क्रोनिक है ਜੀ फिर तो असं जाते हैं हाई पोटेंसी, अगर एक्यूट है फिर असं लो पोटेंसी। ਜੀ और ये सिर्फ और सिर्फ एक्सपर्ट और हाईली क्वालिफाइड डॉक्टर को, होम्योपैथिक डॉक्टर को पता होगा ਜਿਹੜਾ ਕਿ ਐਲੋਪੈਥਿਕ ਨੂੰ ਵੀ ਸਮਝ। ਬੇਸਿਕਲੀ ਗੱਲ ਇਹ ਹੈ ਜੀ ਕਿ ਬਾਡੀ ਦੇ ਆਰਗਨਸ ਦਾ ਮੈਲ ਫੰਕਸ਼ਨ ਕਰਨਾ ਨਾਰਮਲ ਜੀ ਚੀਜ਼ ਆ। ਕੋਈ ਐਡੀ ਵੱਡੀ ਗੱਲ ਨਹੀਂ ਕਿ ਯਾਰ ਕਿਉਂ ਹੋ ਗਿਆ, ਮੇਰੇ ਨਾਲ ਹੀ ਕਿਉਂ ਹੋਇਆ, ਆਫ ਆਲ ਹਿਊਮਨ ਬੀਇੰਗਸ ਵਾਈ ਮੀ। ਠੀਕ ਹੈ, ਇਹ ਕਿਸੇ ਨਾਲ ਵੀ ਫੇਲਿਅਰ ਹੋ ਸਕਦਾ, ਪਰ ਇਹ ਹੈ ਕਿ ਇਹਦੇ ਇਲਾਜ ਜਿਹੜੇ ਹੈਗੇ ਇਲਾਜ ਅੰਗਰੇਜ਼ੀ ਕਰਦਾ, ਇਲਾਜ ਨੂੰ ਇਲਾਜ ਕਰ ਦਿੱਤਾ ਸੀਗਾ, ਇਹਦੇ ਇਲਾਜ ਹੈਗੇ ਆ। ਠੀਕ ਹੈ, ਕੋਈ ਇਹੋ ਜਿਹੀ ਵਜ੍ਹਾ ਨਹੀਂ ਕਿ ਯਾਰ ਨਹੀਂ ਹੋ ਸਕਦਾ। ਜਿਵੇਂ ਤੁਸੀਂ ਬੁਖਾਰ ਦੀ ਟ੍ਰੀਟਮੈਂਟ ਲੈਂਦੇ ਹੋ, ਸਿਰ ਦਰਦ ਦੀ ਲੈਂਦੇ ਹੋ, ਠੀਕ ਹੈ ਜੀ, ਗਲਾ ਖਰਾਬ ਹੋ ਗਿਆ ਉਹਦੀ ਲੈਂਦੇ ਹੋ, ਤੇ ਤੁਹਾਡਾ ਹਾਰਮੋਨਲ ਡਿਸਟਰਬੈਂਸ ਹੋਈ ਹੈ ਉਹਦੇ ਵੀ ਲੈ ਸਕਦੇ ਹੋ। ਤੇ ਦੈਟਸ ਆਲ ਅਬਾਊਟ ਇਟ। ਤੁਹਾਡੀ ਬਾਡੀ 'ਚ ਨਾਈਟ੍ਰਿਕ ਆਕਸਾਈਡ ਦਾ ਜਿਹੜਾ ਕੰਪਾਊਂਡ ਬਣਨਾ, ਉਹਨੇ ਬਾਕੀ ਤੁਹਾਡੀ ਬਾਡੀ ਦੇ ਰਸਤੇ ਖੋਲ ਦੇਣੇ। ਜਦੋਂ ਖੁੱਲ ਗਏ, ਹਾਈਵੇ ਖੁੱਲ ਗਿਆ, ਟ੍ਰੈਫਿਕ ਚਾਲੂ। ਤੇ ਇਹ ਕੋਈ ਪਰਮਾਨੈਂਟ ਡੈਮੇਜ ਨਹੀਂ ਤੁਹਾਨੂੰ ਹੋਇਆ। ਤੁਸੀਂ ਆਪਣੇ ਪਾਰਟਨਰ ਨੂੰ ਕੌਨਫੀਡੈਂਸ 'ਚ ਲਓ ਵੀ ਕੋਈ ਗੱਲ ਨਹੀਂ, ਇਟਸ ਜਸਟ ਅ ਸਿਚੁਏਸ਼ਨ, ਵੀਲ ਗੈਟ ਓਵਰ ਇਟ। ਤੇ ਰਲ ਮਿਲ ਕੇ ਹੀ ਪਰਿਵਾਰ ਦੇ ਵਿੱਚ ਇਹ ਚੀਜ਼ ਦਾ ਸਾਹਮਣਾ ਕੀਤਾ ਜਾ ਸਕਦਾ। ਇਹਦਾ ਕੋਈ ਇਹੋ ਜਿਹਾ ਇਲਾਜ ਨਹੀਂ ਕਿ ਜਿਹੜਾ ਤੁਹਾਨੂੰ ਮੈਜੀਕਲੀ ਕੋਈ ਟ੍ਰੀਟਮੈਂਟ ਤੁਹਾਡੀ ਕਰ ਦੇਵੇ ਤੇ ਤੁਸੀਂ ਕਹੋ ਯਾਰ ਅੱਛਾ ਮੈਂ ਹੁਣ ਵਾਇਗਰਾ ਇਜ਼ ਨੋਟ ਅ ਟ੍ਰੀਟਮੈਂਟ ਫॉर ਇਟ, ਸਿੰਪਲ ਐਜ਼ ਦੈਟ। ਕਿਉਂਕਿ ਸਾਈਡ ਇਫੈਕਟ ਉਹਦੇ ਹੋਣੇ ਆ। ਕੋਰਸ ਲਓ, ਡਾਕਟਰ ਸਾਹਿਬ ਨੂੰ ਕਾਲ ਕਰੋ 4372251974। ਠੀਕ ਹੈ ਜੀ, ਹੁਣ ਤਾਂ ਗੜਬੜੀ ਨਾ ਕੀਤੀ ਕੋਈ। ਤੇ ਡਾਕਟਰ ਸਾਹਿਬ ਨੂੰ ਤੁਸੀਂ ਜਦੋਂ ਕਾਲ ਕਰੋਗੇ ਤੁਹਾਨੂੰ ਫ੍ਰੀ ਕੰਸਲਟੇਸ਼ਨ ਦੇਣਗੇ। ਖੁੱਲਾ ਟਾਈਮ ਕੱਢ ਕੇ ਫੋਨ ਕਰਿਓ, ਠੀਕ ਹੈ ਜੀ। ਇੱਦਾਂ ਨਾ ਹੋਏ ਜੀ ਫੋਨ ਕਰਕੇ ਕੋਈ ਜੀ ਮੈਨੂੰ ਬਸ 2 ਮਿੰਟ ਹੀ ਮੈਨੂੰ ਫਟਾਫਟ ਇਲਾਜ ਦੇ ਦਿਓ, ਨਹੀਂ ਹੋਣਾ। ਹੀ ਨੀਡਸ ਟਾਈਮ, ਤੇ ਉਹ ਟਾਈਮ ਤੁਹਾਨੂੰ ਦੇਣਾ ਪੈਣਾ। ਤੇ ਅਸੀਂ ਹੁਣ ਡਾਕਟਰ ਸਾਹਿਬ ਤੋਂ ਇਜਾਜ਼ਤ ਲਵਾਂਗੇ ਕਿ ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਪ੍ਰੋਗਰਾਮ 'ਚ ਸ਼ਾਮਲ ਹੋਏ। ਤੁਹਾਡਾ ਘਰੋਂ ਫੋਨ ਵੀ ਵੱਜ ਗਿਆ ਕਿ ਭਾਈ ਪਹੁੰਚੋ, ਘਰ ਕਿੱਥੇ ਹੋ ਤੁਸੀਂ? ਥੈਂਕ ਯੂ ਵੈਰੀ ਮਚ ਪਾਲ ਜੀ, ਔਰ ਸਾਰੇ ਥੈਂਕ ਯੂ ਫॉर द ਲਿਸਨਿੰਗ ਐਂਡ ਵਿਊਇੰਗ ਪ੍ਰੋਗਰਾਮ ਜੀ। ਔਰ ਅਗਰ ਤੁਸੀਂ ਮੈਨੂੰ ਕਾਲ ਕਰੋਗੇ ਯੂ ਵਿਲ ਗੈਟ ਬੈਨੀਫਿਟ। PC24 RETV ਦਾ ਜ਼ਿਕਰ ਜ਼ਰੂਰ ਕਰ ਦਿਓ, ਕਿਉਂਕਿ ਇਹ ਕਹਿੰਦੇ ਕਿ PC24 RETV ਕੰਮ ਨਹੀਂ ਕਰਦਾ। ਉਹ ਅਸੀਂ ਜ਼ਬਰਦਸਤੀ ਫੜ ਕੇ ਲੈ ਕੇ ਇਹਨਾਂ ਨੂੰ ਘਰੋਂ ਕਿ ਨਹੀਂ ਆਓ ਜੀ, ਅਸੀਂ ਕੰਮ ਜ਼ਰੂਰ ਕਰਾਂਗੇ। ਥੈਂਕ ਯੂ ਵੈਰੀ ਮਚ। ਓਕੇ ਜੀ, ਅਸੀਂ ਛੋਟਾ ਵਕਫਾ ਲੈ ਕੇ ਫਿਰ ਮੁੜ ਕੇ ਵਾਪਸ ਆਉਂਦੇ ਹਾਂ।
PC24 RETV ਦੇ ਅਗਲੇ ਸੈਗਮੈਂਟ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ ਕਿ ਕੱਲ ਇੱਥੇ ਟਰੱਕਿੰਗ ਜਿਹੜੇ ਡਰਾਈਵਰ ਹੈਗੇ ਆ ਉਹਨਾਂ ਨੇ ਪ੍ਰੋਸੈਸ਼ਨ ਕੀਤਾ ਆਪਣਾ ਬ੍ਰੈਮਲੀ ਸਿਟੀ ਸੈਂਟਰ ਦੇ ਕੋਲ ਜਿਹੜਾ ਚਿੰਗੂਜ਼ੀ ਪਾਰਕ ਹੈਗਾ ਉਹਦੇ ਕਾਰਨਰ ਤੇ। ਸੜਕ ਦਾ ਨਾਮ ਸੀਗਾ ਜੀ ਕੁਈਨ ਸਟਰੀਟ ਤੇ ਦੂਸਰੀ ਸੀਗੀ ਜੀ ਸੈਂਟਰਲ ਪਾਰਕਵੇ। ਸੋ ਇੱਥੇ ਇਹ ਵਿਚਾਰੇ ਸਰਦੀ ਦੇ ਵਿੱਚ ਇਹ ਖੜੇ ਹੋ ਕੇ ਇਹਨਾਂ ਨੇ ਮਤਲਬ ਇੰਨਾ ਜ਼ਿਆਦਾ ਆਪਣਾ ਰੋਸ ਜ਼ਾਹਰ ਕੀਤਾ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਉੱਥੇ ਕੋਈ ਵੀ ਪੋਲੀਟੀਕਲ ਫਿਗਰ ਉੱਥੇ ਅਵੇਲੇਬਲ ਨਹੀਂ ਸੀ ਜਿਹੜੀ ਇਹਨਾਂ ਨੂੰ ਥੋੜ੍ਹੀ ਜਿਹੀ ਕਹਿੰਦੇ ਆ ਕਿ ਸਪੋਰਟ ਦਿੰਦੀ ਤੇ ਇਹਨਾਂ ਨੂੰ ਹੌਸਲਾ ਦਿੰਦੀ ਕਿ ਬਾਈ ਕੋਈ ਗੱਲ ਨਹੀਂ, ਵੀ ਆਰ ਹੇਅਰ ਵਿਦ ਯੂ। ਇਹ ਚੀਜ਼ ਦੀ ਉਹਨਾਂ ਨੇ ਥੋੜ੍ਹੀ ਜਿਹੀ ਕਮੀ ਮਹਿਸੂਸ ਕੀਤੀ ਹੈ ਤੇ ਅਸੀਂ ਉਹਨਾਂ ਦੇ ਨਾਲ ਥੋੜ੍ਹੀ ਜਿਹੀ ਉਸ ਪ੍ਰੋਸੈਸ਼ਨ ਦੇ ਅਸੀਂ ਗਏ ਹਾਂ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਉਹ ਜਿਹੜੀ ਗੱਲਬਾਤ ਹੈਗੀ ਆ ਅਸੀਂ ਤੁਹਾਡੇ ਰੂਬਰੂ ਪੇਸ਼ ਕਰਨਾ ਚਾਹੁੰਦੇ ਹਾਂ। ਇਸ ਤੋਂ ਸੁਣ ਕੇ ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਇਹ ਕਿੱਦਾਂ ਲੱਗਿਆ, ਫਿਰ ਉਸ ਤੋਂ ਬਾਅਦ ਅਸੀਂ ਅੱਗੇ ਗੱਲਬਾਤ ਤੁਹਾਡੇ ਨਾਲ ਕਰਦੇ ਹਾਂ। ਇਹ ਰਿਕਾਰਡਿੰਗ ਪਲੀਜ਼ ਤੁਸੀਂ ਜਰਾ ਇਸ ਤੇ ਨਜ਼ਰ ਮਾਰੋ। And checks started to bounce. I was hired in July, but there were other employees before me whose getting paid. My paychecks were delayed at first, and then in October, the company stopped providing work and didn't pay our outstanding wages. My last trip was at the end of October, but none of our driver was told that the company was shutting down, or they were filing bankruptcy. Only after speaking with each other and the other fellow drivers, we found out that the company does not have any more work and they are shutting down and they are filing bankruptcy. So for 2 weeks until we got to know the company was shutting down, we didn't have any work, and those 2 weeks of our they were wasted. We were there without money, our unpaid wages, and those 2 weeks we could have worked for another company if we knew it was shutting down. So it's been very hard for me to pay my rent. I had to borrow money from my friends and my other colleagues to pay my rent, pay for my food bills. Even if I pay for my bills from my credit card, I incur interest on it. But who's gonna pay for the interest and stuff too? One of my co-workers had planned a trip to India. He had bought one-way ticket, and he had a plan that he would buy the return ticket from his wages, but he wasn't paid his wages. So now he's in India right now, and he doesn't have his wages, so he has no way of coming back from India, and he's suffering there. He wanted to buy gifts and stuff for his family, and he needed his wages to survive there too. But now he's in India and he cannot return back to Canada. He's owed around 15,000 and does not have money to come back. We attempted to meet with one of our directors of the company, who informed us that he cannot pay money because he does not have anything and he's filing bankruptcy. And unfortunately, there is now a trend of companies filing or threatening to file for bankruptcy. That's an excuse that most of the companies make, and they will delay payment of wages by making excuses that their business is running slow and they will pay wages later, and slowly the wages keep on increasing, and then at the end they say they are not able to pay our wages. Eventually they make pay promises, and eventually these promises are not fulfilled, and the drivers are left with large amount of outstanding wages. It's a loophole that leaves us truck drivers not only in a financial distress, but also with limited resources for recouping the wages earned from these companies. We call on the government for improved legislation that prevents the abuse of bankruptcy filings. Employers should not be able to simply erase their responsibilities and leave us drivers disadvantaged. Thank you. Thank you. Thank you. I want to thank you all, my fellow truck drivers, for being brave enough to share their stories today.
These are just some of the drivers who are waiting for justice, but there are hundreds of us, unfortunately. If you're a truck driver, raise your hand. If you're a truck driver, raise your hand. If you have faced misclassification or not being paid by employer, please raise your hand again. As you can see, it's not just one bad company or a bad employer. There is currently a free for all the industries. Labor violations and poor working conditions has become a norm. There is a blatant disregard for the law. Misclassification is where the problem begins with, because employers, they can think that they can make their rules upon their own and they can treat drivers however they want. But the problems continues and grows. We don't have our paid sick days, vacation days, and all the stuff. But we still urge from the government to make some changes to the law that they can have the truck drivers should not be facing those moments again with them. We want justice. We want justice. When do we want? Now. When do we want? Now. We want justice. We want justice. Thank you so much. Okay, so what do you want? Justice. What do you want? Justice. When we want it? Now. When we want it? Now. We want justice. We want justice. So just to add the last point. So just to add one last point, in the last year, our campaign has met with Ministry of Labour office staff at least 4 times. We have repeatedly asked the a meeting for the Minister of Labour, Seamus O'Regan, but still he has not met with us yet. We know he had meetings with many business lobby groups, but he refused to sit to talk to us. He refused to sit and talk with the drivers who are on the road every day. We are on the road in winter, summer. We deliver your groceries, we deliver to your children. But the Minister of Labour has not have met with us yet. It's been so many years and so many times we have requested them. We want our elected officials to know that we are paying attention to whatever you do. We are paying attention. We are seeing when you're not here. We are seeing. And I want to let them know that we will not stop fighting. We will not stop fighting. We deserve better from this country and from the Labour Court. We deserve better. We want justice. We want justice. Thank you, everyone. Thank you. So my name is Karanveer. I'm a truck driver for the last 2 years. The current employer I'm working for, I worked for 8 months. In that 8 months, he didn't pay me for 4 to 5 months of pay. I owed $40,000 at expenses and my pay. The total is $40,000. I filed my case in the Labour Court for the last year. Labour Court took 5 months just to respond to me saying that review it. They took another 2 months saying that my file is under initial review. And after so many months of waiting, they told me that you have listed a wrong employer and your case is under investigation. It will take more. It will take more time for them to respond to me. Now, these employers, they're very clever. My employer is very clever. He has set up 2 to 3 different companies. So just in case if I try to go after him, if I try to file a case after him, he will just say this guy worked for a different company and he refused all the liability, so he can refuse to pay me at any time. And the Labour Court, it took so long for them to respond to me. Labour Court has a 6-month deadline. So if in the 6 month, if there's any changes that need to be done in my application, that has to be done under 6 months. But Labour Court will take 6 to 7 months just to respond to you. So how can you make the changes? It took me 1 year to know that something that my application need more supporting document. But that 6-month deadline is already passed. So now they might refuse my case altogether. We want the Labour Court to improve their services. We want them to have a faster processing time so that our case get filed and
and process faster, because my employer, he can file bankruptcy at any time, and I will lose this much money. This much money I'll lose. I've been in this country for the last 6 years, and it's me who has been suffering. I want the labor court to listen to us, help us improve their process and close these loopholes. You shouldn't allow these employers to have 2-3 different companies and then refuse liability. Thank you. Yes. So Okay, yeah. So we were talking about that they are holding your money back yes, from every paycheck, From every $500, $600. So that has grown up to so 40,000. no. So when I started working here, I worked for him for 2 months. So every paycheck he will deduct like $500. So from like at least $2,000 he already had from the last 2 months. He already had. And then if there's some issue, some tickets, he will like hold like more $500. So my company, they hold my pay at least $2,200. They hold, right? Okay. And then they told me that they are holding this pay, and then like they told me that the business is down. You have to wait for your next paycheck. I said, like, how many days? They say, okay, 15 days or like 30 days. Give us 30 days. Conditions will improve. The owner will get more money in his account, and then he can pay you. Yeah. I said, like, okay. I had no choice, right? Because my bill is due. Because you know, in this trucking industry, if I need to go to hire to some other company, it's a like 2 months process. So I do have to like sit home for 2 months, wait for the next company. It's better to just wait 30 days and for my employer so he can pay me, right? Yeah. And I came in this So country. you're just hanging on to that. Yes, hanging on to the last money, right? Yeah. I waited there, like hoping that I'll receive money. I came in this country knowing that okay, labor code will help me, right? If something went wrong, if he's not gonna pay me, at least labor code is here, right? This Yeah. is not like a third world country. He will, right? This is not a third world country. They will help us. Labor code will help us. Now, what happened is after 30 days, he gave us check. Thank you. Now he gave me check. Like let's say I make $8,000 a month. He said, okay, business is down, but we will pay you something. I said, like, we had to pay Just me. to keep you stuck with that. Just to keep me stuck there, he paid me like $1,000. But when I went to bank and deposit check, the check got bounced. So then he said, give me more 15 days, give me more 30 days. And then imagine, I work long hours. I'm away from home like 10 to 15 days. So if he has an office here, I'm on my trip, right? Now when do I come back? After 15 days, right? So like if you keep adding that up, right now I owe $40,000. That includes my wage, at least like $35,000, and the expenses also on me, $5,000. So $40,000 he has, and he's not paying. I filed my case 1 year ago. So that is one thing that you're fighting for. I'm fighting for my wage. And the second thing was, are you looking for some pay increase or so your pay should increase? Something like that? Right now, our fight is to get money. the bare minimum. Right now, our fight is to get our pay. Right now, our fight is to, I've been waiting for the last 1 year just to get a decision from the labor court. So Karan, did you also reach out to the government about that? Yes. Any minister, did you speak with them and Yes. ask them to come over here and hear Yes. what they want? All the MPs in Brampton, in Mississauga, we had meetings with everybody. And we don't see anyone here. Yes, I'm surprised. We had meetings with everybody. Some of them gave us a very good response, but some of them just ignored us, right? These MPs, when the big business owners, when they call them, they go there in their banquet halls, because these big companies, they support them in their elections, right? Well, so when yeah. they need, they'll come. But when the drivers who are suffering, right now we are in coal, right? Now imagine, I do this every day. I'm out every day. I don't hear go you. home. So I wish So you good they're not- luck. I wish you good luck. Thank And you keep so much. the fight going. Thank you so very much. Thank no you so problem. much. Do you want ਸੋ ਇਹ ਸੀਗਾ ਆਪਣੇ ਟਰੱਕ ਡਰਾਈਵਰ ਭਰਾਵਾਂ ਦਾ ਇੱਕ ਰੋਸ ਜਿਹੜਾ ਉਹਨੇ ਕੀਤਾ, ਤੇ ਜਿਹੜਾ ਕਿ ਬੜੀ ਅਫਸੋਸ ਵਾਲੀ ਗੱਲ ਹੈ ਕਿ ਸਰਕਾਰ ਜਿਹੜੀ ਹੈ ਇਹਨਾਂ ਬੰਦਿਆਂ ਨੂੰ ਜਿਹੜੇ ਤਨਖਾਹ ਨਹੀਂ ਦੇ ਰਹੇ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਲੈ ਰਹੀ। ਮੈਨੂੰ ਪਤਾ ਕਿ ਲੇਬਰ ਕੋਡ ਦੇ ਆਪਣੇ ਪ੍ਰੋਸੀਜਰਸ ਹੈਗੇ ਆ, ਸਮਝ ਆਉਂਦੀ ਆ,
ਪਰ ਜੇ ਐਕਸਪੀਰਾਈਟ ਹੋ ਸਕੇ ਤਾਂ ਇਸ ਤੋਂ ਵੱਡੀ ਜਿਹੜੀ ਮਦਦ ਆ ਮੇਰਾ ਖਿਆਲ ਉਹਨਾਂ ਬੰਦਿਆਂ ਵਾਸਤੇ ਨਹੀਂ ਹੋ ਸਕਦੀ। ਤੋ ਅੱਜ ਉਹਨਾਂ ਵਿਚਾਰੇ ਡਰਾਈਵਰਾਂ ਜਿਹੜੇ ਕਿ ਗਰਮੀ ਸਰਦੀ ਧੁੱਪ ਸਾਰਾ ਮੌਸਮ ਛੱਡ ਛਡਾ ਕੇ ਆਪਣੇ ਕੰਮਕਾਰ 'ਤੇ ਜਾਂਦੇ ਇਸ ਕਰਕੇ ਕਿ ਭਾਈ ਲੋਕਾਂ ਨੂੰ ਬੈਨੀਫਿਟ ਹੋ ਸਕੇ। ਅਤੇ ਇਹ ਜ਼ਰੂਰੀ ਹੈ ਕਿ ਇਹਨਾਂ ਨੂੰ ਜਿਹੜੀ ਹੈ ਸਪੋਰਟ ਮਿਲਣੀ ਚਾਹੀਦੀ ਹੈ। ਸਾਡੇ ਪ੍ਰੋਗਰਾਮ ਦਾ ਵਕਤ ਹੋ ਚੁੱਕਾ, ਅਸੀਂ ਥੋੜ੍ਹੇ ਓਵਰ ਚੱਲ ਰਹੇ ਹਾਂ, ਪਰ ਜਾਣ ਤੋਂ ਪਹਿਲਾਂ ਅਸੀਂ ਇੱਕ ਕੁਇਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ। ਇਹ ਇੱਕ ਸ਼ਖਸ ਹੈ ਜੀ ਜਿਨ੍ਹਾਂ ਨੂੰ ਕਿ ਪੁਲਿਸ ਲੱਭ ਰਹੀ ਹੈ। ਇਹਨਾਂ ਨੇ ਇੱਕ ਔਰਤ ਨੂੰ ਅਸੌਲਟ ਕੀਤਾ, ਉਹਨਾਂ ਨੂੰ ਥ੍ਰੈਟਨ ਕੀਤਾ ਟੋਰਾਂਟੋ ਦੇ ਈਸਟ ਐਂਡ ਵਿੱਚ। ਇਹ ਇੰਸੀਡੈਂਸ ਅਕਤੂਬਰ 27 ਨੂੰ ਹੋਇਆ ਇਨ ਦਾ ਅਪਰ ਬੀਚ ਏਰੀਆ ਨੀਅਰ ਵਿਕਟੋਰੀਆ ਪਾਰਕ ਐਵਨਿਊ ਐਂਡ ਜਿਰਾਡ ਸਟਰੀਟ ਈਸਟ। ਟੋਰਾਂਟੋ ਪੁਲਿਸ ਨੇ ਕਿਹਾ ਕਿ ਉਹਨਾਂ ਨੂੰ ਕਾਲ ਕੀਤਾ ਗਿਆ ਸੀਗਾ ਕੁਝ 12:15 ਵਜੇ ਵਿਚ ਇਜ਼ AM, ਮਤਲਬ ਕਾਈਂਡ ਆਫ ਮਿਡਨਾਈਟ ਹੀ ਹੋ ਗਈ। ਤੋ ਫੀਮੇਲ ਕੋਈ ਬਿਲਡਿੰਗ 'ਚ ਐਂਟਰ ਕੀਤੀ ਅਤੇ ਵਰਬਲ ਐਗਰੀਮੈਂਟ ਹੋ ਗਿਆ, ਆਰਗੂਮੈਂਟ ਹੋ ਗਿਆ ਇਹਦੇ 'ਚ। ਅਤੇ ਇੱਕ ਹੋਰ ਵੂਮੈਨ ਦੇ ਵਿੱਚ ਉਹਨਾਂ ਦਾ ਆਪਸ ਦੋ ਔਰਤਾਂ ਆਪਸ 'ਚ ਉਲਝ ਗਈਆਂ। ਅਤੇ ਇੱਕ ਸ਼ਖਸ ਜਿਹੜਾ ਬੰਦਾ ਜਿਹਦੀ ਤਸਵੀਰ ਤੁਸੀਂ ਦੇਖ ਰਹੇ ਹੋ ਜਿਹੜੀ ਕਿ ਟੋਰਾਂਟੋ ਪੁਲਿਸ ਨੇ ਰਿਲੀਜ਼ ਕੀਤੀ ਹੈ, ਜਿਹਨੂੰ ਕਿ ਵਿਕਟਮ ਬਿਲਕੁਲ ਨਹੀਂ ਸੀ ਜਾਣਦੀ, ਉਹਨੇ ਵਿੱਚ ਦਖਲ ਅੰਦਾਜ਼ੀ ਕੀਤੀ। ਉਹਨੇ ਵਿਕਟਮ ਨੂੰ ਫੜ ਕੇ ਤੇ ਉਹਨੂੰ ਇੱਕ ਪਾਸੇ ਉਹਨੂੰ ਬਾਹਰ ਪੁਸ਼ ਕਰ ਦਿੱਤਾ, ਠੀਕ ਹੈ। ਅਤੇ ਫਿਰ ਉਹਨੂੰ ਫਰਦਰ ਅਸੌਲਟ ਕੀਤਾ ਅਤੇ ਥ੍ਰੈਟਨ ਕੀਤਾ। ਉਸ ਤੋਂ ਬਾਅਦ ਉਹ ਆਪਣੇ ਪੈਰੀਂ ਹੀ ਕਿਧਰੇ ਭੱਜ ਗਿਆ ਕਿਸੇ ਡਾਇਰੈਕਸ਼ਨ ਦੇ ਵਿੱਚ, ਕਿਉਂਕਿ ਮਿਡਨਾਈਟ ਦਾ ਟਾਈਮ ਹੈ, ਨਹੀਂ ਪਤਾ ਲੱਗਿਆ। ਉਹ ਕਹਿੰਦੇ ਜੀ 60 ਤੋਂ 65 ਸਾਲ ਦੀ ਉਮਰ ਦੇ ਵਿੱਚ ਹੈਗੇ, 6 ਫੁੱਟ ਲੰਬੇ, ਸਲਿਮ ਬਿਲਟ ਹੈ ਉਹਨਾਂ ਦੀ, ਚਿੱਟੇ ਵਾਲ ਹੈ ਜੀ ਜਿਵੇਂ ਤੁਸੀਂ ਦੇਖ ਸਕਦੇ ਹੋ, ਅਤੇ ਗਲਾਸਿਸ ਪਾਉਂਦੇ ਆ। ਜੇ ਕਿਸੇ ਨੂੰ ਇਨਫੋਰਮੇਸ਼ਨ ਹੋਏ ਇਹਨਾਂ ਬਾਰੇ ਤਾਂ 416 808 4100 ਜਾਂ ਫਿਰ ਕ੍ਰਾਈਮ ਸਟਾਪਰਸ ਨੂੰ ਐਨੋਨੀਮਸ ਕਾਲ ਕਰ ਸਕਦੇ ਆ। ਇਸ ਕਰਕੇ ਇਹ ਜ਼ਰੂਰੀ ਹੈ ਕਿ ਤੁਸੀਂ ਆਪਣਾ ਚੌਗਿਰਦਾ ਜਿਹੜਾ ਚੰਗੀ ਤਰ੍ਹਾਂ ਉਸ 'ਤੇ ਨਜ਼ਰ ਰੱਖੋ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਇਹਦੇ ਬਾਰੇ ਤੁਹਾਨੂੰ ਅਵੇਅਰਨੈਸ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਤੁਸੀਂ ਆਪਣਾ ਜਿਹੜਾ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕੋ। ਆਗਿਆ ਲੈਣੀ ਚਾਹਾਂਗੇ। ਆਗਿਆ ਲੈਣ ਤੋਂ ਪਹਿਲਾਂ ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਦੁੱਖ ਵਿੱਚ ਸ਼ਰੀਕ ਹੋਣਾ ਚਾਹਾਂਗੇ ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਕੋਈ ਵਿਅਕਤੀ ਉਸ ਅਕਾਲ ਪੁਰਖ ਦੇ ਰਜਾ ਦੇ ਨਾਲ ਉਹਦੇ ਕੋਲ ਮਤਲਬ ਚਲੇ ਗਏ ਨੇ ਜੀ, ਰੂਹ ਵਿਛੜ ਗਈ ਹੈ ਇੱਥੋਂ ਸਾਡੇ ਕੋਲੋਂ। ਅਸੀਂ ਉਸ ਵਿਛੜੀ ਰੂਹ ਵਾਸਤੇ ਅਰਦਾਸ ਕਰਾਂਗੇ ਕਿ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨੀ ਲਗਾ ਕੇ ਰੱਖੇ, ਆਉਣ ਜਾਣ ਦੇ ਚੱਕਰ ਤੋਂ ਮੁਕਤ ਰੱਖੇ ਅਤੇ ਤੁਹਾਨੂੰ ਸਬਰ ਸੰਤੋਖ ਅਤੇ ਬਲ ਬਖਸ਼ੇ ਕਿ ਤੁਸੀਂ ਇਸ ਸਦਮੇ 'ਚੋਂ ਬਾਹਰ ਨਿਕਲ ਕੇ ਅਗਾਂਹ ਵੱਧ ਸਕੋ, ਆਪਣੀ ਜ਼ਿੰਦਗੀ ਨੂੰ ਸਿੱਧੇ ਲੈ ਜਾ ਸਕੋ। ਤੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਪ੍ਰੋਗਰਾਮ ਨੂੰ ਦੇਖਣ ਲਈ। ਤੁਹਾਡਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਲੱਗਿਆ? ਡਾਕਟਰ ਗੁਲ ਸਾਹਿਬ ਨੇ ਜਿਹੜੀ ਅੱਜ ਆਪਣੀ ਮੇਲ ਟੈਬੂ ਦੇ ਉੱਤੇ ਗੱਲ ਕੀਤੀ ਹੈ ਉਹ ਬੜਾ ਵੱਡਾ ਸਬਜੈਕਟ ਸੀਗਾ, ਅਤੇ ਮੇਰੇ ਹਿਸਾਬ ਨਾਲ ਤੁਹਾਨੂੰ ਕੋਈ ਵੀ ਕਦੇ ਵੀ ਇਸ ਤਰ੍ਹਾਂ ਦੀ ਦਿੱਕਤ ਹੋਵੇ ਤਾਂ ਕਿਰਪਾ ਕਰਕੇ ਡਾਕਟਰ ਜਮਸ਼ੇਦ ਗੁਲ ਨੂੰ 4372251974 'ਤੇ ਸੰਪਰਕ ਜ਼ਰੂਰ ਕਰ ਲਿਓ। ਜਾਣ ਤੋਂ ਪਹਿਲਾਂ ਅਸੀਂ ਇੱਕ ਵਾਰੀ ਆਪਣੇ ਜਿਹੜੇ ਸਾਡੇ ਸਪੋਂਸਰ ਹੈਗੇ ਆ, ਜਿਹੜੇ ਸਾਡੇ ਬਿਜ਼ਨਸ ਸਪੋਰਟ ਕਰਦੇ ਆ ਜੀ, ਗੁਰਲੀਨ ਔਜਲਾ 4-ਵੇ ਇਮੀਗ੍ਰੇਸ਼ਨ 6474658894, ਸਰਬਜੀਤ ਲੁੱਦੜ ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ 4168793039, ਅੰਮ੍ਰਿਤਪਾਲ ਸੁਰਾ ਬ੍ਰਿਟਿਸ਼ ਕੋਲੰਬੀਆ ਤੋਂ ਐਬਰਟਸਫੋਰਡ ਸ਼ਹਿਰ ਤੋਂ ਰੀਅਲ ਸਟੇਟ ਪ੍ਰੋਫੈਸ਼ਨਲ ਹੈ ਜੀ। ਇਹਨਾਂ ਦੇ ਕੋਲ ਪ੍ਰੀ ਕੰਸਟਰਕਸ਼ਨ ਵੀ ਅਵੇਲੇਬਲ ਹੈ ਇਸ ਵਕਤ ਸਪਰਿੰਗ ਵੈਲੀ ਦੇ ਵਿੱਚ। ਉੱਥੇ ਇਹਨਾਂ ਨੂੰ ਕਾਲ ਕਰ ਲਿਓ 778 999 1531 ਤੇ 7789991531 ਦੇ ਉੱਤੇ। ਤੁਸੀਂ ਰੀਸੇਲ ਲੈਣੀ ਆ, ਨਵੀਂ ਬੁੱਕ ਕਰਾਉਣੀ ਆ, ਆਪਣੀ ਕੋਈ ਪ੍ਰੋਪਰਟੀ ਰੈਂਟ 'ਤੇ ਚਲਾਉਣੀ ਹੈ, ਮਲਟੀਪਲੈਕਸ ਖਰੀਦਣੀ ਹੈ, ਗਿਵ ਹਿਮ ਅ ਕਾਲ। ਅਕਬਰ ਵਾਰੀ ਸਾਹਿਬ ਜਿਹੜੇ ਕਿ ਕੈਨੇਡੀਅਨ ਸੇਫਟੀ ਟ੍ਰੇਨਰ ਦੀ ਕੰਪਨੀ ਰਨ ਕਰਦੇ ਆ, ਤੁਹਾਡੀ ਸੁਰੱਖਿਆ ਵਾਸਤੇ ਹਮੇਸ਼ਾ ਹੀ ਚਿੰਤਿਤ ਰਹਿੰਦੇ ਆ, ਉਹਨਾਂ ਨੂੰ ਕਾਲ ਕਰ ਲਿਓ ਜੀ। ਉਹਨਾਂ ਦਾ ਫੋਨ ਨੰਬਰ 4163719849 ਹੈ ਜੀ। ਤੁਹਾਨੂੰ ਟਰੱਕ ਡਰਾਈਵਰ ਦੀ ਟ੍ਰੇਨਿੰਗ, ਹਾਇਰਿੰਗ, ਸਕੇਲਾਂ ਤੋਂ ਫਸੇ ਬੰਦਿਆਂ ਨੂੰ ਬਾਹਰ ਕੱਢ ਕੇ ਲੈ ਕੇ ਆਉਣਾ, ਤੁਹਾਨੂੰ ਹਰ ਥਾਂ 'ਤੇ ਇਹ ਮਦਦ ਕਰਨਗੇ। ਹੁਣ ਸਾਨੂੰ ਮੌਕਾ, ਸਾਨੂੰ ਸਾਰੀ ਇਜਾਜ਼ਤ ਦਿਓ।
ਕਿ ਅਸੀਂ ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰ ਸਕੀਏ। ਇੱਕ ਵਾਰੀ ਫਿਰ ਸਤਿ ਸ੍ਰੀ ਅਕਾਲ, ਰੱਬ ਰੱਖ।